बट इन्होंने सानू धक्के दे नाल एक सारी BC ਦੇ ਵਿੱਚ ਲੋਕਾਂ ਦੇ ਵਿੱਚ क्योंकि मोरे इलैक्शन आ रही आ ਉਹਨੂੰ ਸ਼ੋਅ ਕਰਨ ਦੇ ਲਈ ਵੀ ਅਸੀਂ ਇੱਕ ਟਾਰਗੇਟ ਬਹੁਤ ਵੱਡਾ ਕਰ ਦਿੱਤਾ। ਬੈਂਕਟ ਹਾਲ ਨਾਈਟ ਕਲੱਬ ਬੰਦ ਕਰ ਦਿੱਤੇ। ਸਾਨੂੰ ਕਹਿ ਰਹੇ ਆ ਵੀ ਤੁਹਾਡੇ ਕੱਲਾ ਵਾਸ਼ਰੂਮ ਚਾਹੀਦਾ, ਅਸੀਂ ਫੇਰ ਵੀ ਉਹ ਵੀ ਕਰ ਰਹੇ ਆ। ਪਰ ਜੇ ਤੁਸੀਂ ਉਹੀ ਹੋਟਲ ਜਿਹੜੇ ਆ ਜਿਨ੍ਹਾਂ ਦੇ ਬਾਥਰੂਮ ਬੰਦ ਨਹੀਂ ਕੀਤੇ, ਸਾਨੂੰ ਕਹਿ ਰਹੇ ਆ ਵੀ ਉਹ ਸਾਨੂੰ ਕਹਿ ਰਹੇ ਵੀ ਆਪਣਾ ਬਿਜ਼ਨਸ ਸਾਡੇ ਕੋਲ ਭੇਜ ਦਿਓ। ਸਾਨੂੰ ਬੰਦ ਕਰ ਦਿੱਤਾ। ਮੇਨ ਸਟਰੀਮ ਨੂੰ ਉਹ ਬਿਜ਼ਨਸ ਸਾਰਾ ਜਾ ਰਿਹਾ। ਤੁਸੀਂ ਇੱਥੇ ਦੱਸੋ ਵੀ ਧੱਕਾ ਨਹੀਂ ਹੋ ਰਿਹਾ ਤਾਂ ਕੀ ਹੋ ਰਿਹਾ? ਸਾਨੂੰ ਪਤਾ ਵੀ ਇੱਥੇ ਕੱਲ੍ਹ ਫੈਸਲਾ ਕੀਤਾ ਗਿਆ ਕਿ ਜਿਹੜੇ ਸਟੈਂਡ ਅਲੋਨ ਬੈਂਕਟ ਹਾਲ ਆ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਇਹਨਾਂ ਦੇ ਵਿੱਚ ਕੋਈ ਵੀ ਫੰਕਸ਼ਨ ਨਾ ਹੋਵੇ। ਜੇ ਕਿਸੇ ਹੋਟਲ ਦੇ ਵਿੱਚ ਹਾਲ ਆ ਉੱਥੇ ਰਿਸੈਪਸ਼ਨ ਪਾਰਟੀ ਹੋ ਸਕਦੀ ਆ ਨੋਰਮਸ ਦੇ ਅਨੁਸਾਰ, ਪਰ ਇਹ ਬੈਂਕਟ ਹਾਲ ਦੇ ਵਿੱਚ ਨਹੀਂ ਹੋ ਸਕਦੀ। ਗੋਲਫ ਕੋਰਸ ਲਾ ਲਓ, ਫਾਰਮਾਂ 'ਤੇ ਜਲ ਘਰਾਂ 'ਚ ਵੀ ਬੈਕਯਾਰਡ 'ਚ ਜਿੰਨੇ ਵੀ ਫੰਕਸ਼ਨ ਹੋ ਰਹੇ ਆ ਵੀ ਉਹਦੇ ਵਿੱਚ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ। ਜਿੰਨੇ ਵੀ ਆਪਣੇ ਵੀਕਐਂਡ 'ਤੇ ਤੁਸੀਂ ਨੋਟਿਸ ਕਰ ਸਕਦੇ ਆ ਵੀ ਜਿੰਨੇ ਬੀਚਸ ਆ ਸਾਰੇ ਪੈਕ ਆ। ਸਾਰੇ ਜਿੰਨੇ ਵੀ ਤੁਸੀਂ ਹੌਟ ਸਪਰਿੰਗ ਚਲ ਜਾਓ ਜਾਂ ਵਾਈਟ ਰੌਕ ਚਲੇ ਜਾਓ ਸਾਰੇ ਪੈਕ ਆ। ਕੀ ਇਹਨਾਂ ਨੇ ਉੱਥੇ ਕੋਈ ਪਾਬੰਦੀਆਂ ਲਾਈਆਂ? ਸਿਰਫ ਇੱਕ ਸਾਨੂੰ ਸਟੈਂਡ ਅਲੋਨ ਬੈਂਕਟ ਹਾਲ ਬਣਾ ਕੇ ਸਾਨੂੰ ਇੱਕ ਲੋਕਾਂ 'ਚ ਸ਼ੋਅ ਕਰਨ ਦੀ ਟਰਾਈ ਕੀਤੀ ਗਈ ਆ ਵੀ ਅਸੀਂ ਪਤਾ ਨਹੀਂ ਬਹੁਤ ਵੱਡਾ ਮਾਰਕਾ ਮਾਰ ਦਿੱਤਾ। ਸਾਡੇ ਤਾਂ ਇੱਥੇ ਅਸੀਂ ਇਹ 6 ਫੀਟ ਦੀ ਸਪੇਸ ਕਹਿ ਰਹੇ ਸੀ, ਅਸੀਂ 8 ਫੀਟ ਦੀ ਵੀ ਦੇਣ ਨੂੰ ਤਿਆਰ ਆ। ਜਿੰਨੀ ਸਾਡੀ ਕਪੈਸਿਟੀ ਆ ਹਰੇਕ ਹਾਲ ਦੀ, ਅਸੀਂ ਉਹਦੇ ਤੋਂ ਅੱਧੀ ਕਰਨ ਨੂੰ ਵੀ ਤਿਆਰ ਆ। ਅੱਧੀ ਕੀ 40% ਕਰਨ ਨੂੰ ਵੀ ਤਿਆਰ ਆ। ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਇਹ ਪ੍ਰੋਗਰਾਮ ਖਾਸ ਤੌਰ 'ਤੇ ਸਰੀ ਦਿਆਰੀਆ ਬੈਂਕਟ ਹਾਲ ਤੋਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਸਰੀ ਦਿਆਰੀਆ ਬੈਂਕਟ ਹਾਲ ਵਿੱਚ ਅੱਜ ਸਾਡੇ ਪਿੱਛੇ ਇੱਕ ਮੀਡੀਆ ਕਾਨਫਰੰਸ ਚੱਲ ਰਹੀ ਆ। ਇਹ ਮੀਡੀਆ ਕਾਨਫਰੰਸ BC ਦੀ ਬੈਂਕਟ ਹਾਲ ਐਸੋਸੀਏਸ਼ਨ ਵੱਲੋਂ ਕੀਤੀ ਜਾ ਰਹੀ ਆ। ਤੁਹਾਨੂੰ ਪਤਾ ਵੀ ਤੇ ਕੱਲ੍ਹ ਫੈਸਲਾ ਕੀਤਾ ਗਿਆ ਕਿ ਜਿਹੜੇ ਸਟੈਂਡ ਅਲੋਨ ਬੈਂਕਟ ਹਾਲ ਆ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਇਹਨਾਂ ਦੇ ਵਿੱਚ ਕੋਈ ਵੀ ਫੰਕਸ਼ਨ ਨਾ ਹੋਵੇ। ਸਟੈਂਡ ਅਲੋਨ ਬੈਂਕਟ ਹਾਲ ਮਤਲਬ ਜਿਹੜੇ ਹਾਲ ਹੋਟਲਸ ਤੋਂ ਬਾਹਰ ਆ। ਜੇ ਕਿਸੇ ਹੋਟਲ ਦੇ ਵਿੱਚ ਹਾਲ ਆ ਉੱਥੇ ਰਿਸੈਪਸ਼ਨ ਪਾਰਟੀ ਹੋ ਸਕਦੀ ਆ ਨੋਰਮਸ ਦੇ ਅਨੁਸਾਰ, ਪਰ ਇਹ ਬੈਂਕਟ ਹਾਲ ਦੇ ਵਿੱਚ ਨਹੀਂ ਹੋ ਸਕਦੀ। ਹੁਣ ਉਹਦੇ ਲਈ ਬੈਂਕਟ ਹਾਲ ਐਸੋਸੀਏਸ਼ਨ ਅੱਜ ਇਕੱਠੀ ਹੋਈ ਆ ਆਰੀਆ ਬੈਂਕਟ ਹਾਲ ਦੇ ਵਿੱਚ। ਮਸਲਾ ਇਸ ਵੇਲੇ ਜਿਹੜਾ ਪਿੱਛੇ ਚੱਲ ਰਿਹਾ, ਸਾਡੇ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਵੀ ਆ। ਉਹ ਇਹ ਆ ਕਿ ਇਹ ਮਸਲਾ ਥੋੜ੍ਹਾ ਜਿਹਾ ਪੋਲੀਟੀਕਲ ਹੋ ਗਿਆ। ਬੈਂਕਟ ਹਾਲ ਐਸੋਸੀਏਸ਼ਨ ਇਹਨੂੰ ਉਹਨਾਂ ਦੇ ਜਿਹੜੇ ਬੁਲਾਰੇ ਆ ਇੱਕ ਗੱਲ ਸਾਫ਼ ਤੌਰ 'ਤੇ ਕਹਿ ਰਹੇ ਆ ਕਿ ਡਿਸਕ੍ਰਿਮੀਨੇਸ਼ਨ ਆ, ਕਿਉਂਕਿ ਬਹੁਤੇ ਬੈਂਕਟ ਹਾਲ ਸਰੀ ਦੇ ਵਿੱਚ ਨੇ ਔਰ ਪੰਜਾਬੀਆਂ ਦੇ ਜਾਂ ਸਾਊਥ ਏਸ਼ੀਅਨਸ ਦੇ ਨੇ, ਕਿ ਇਹ ਇਸ ਕਮਿਊਨਿਟੀ ਦੇ ਨਾਲ ਕਿਤੇ ਨਾ ਕਿਤੇ ਵਿਤਕਰਾ ਕੀਤਾ ਜਾ ਰਿਹਾ। ਦੂਜੀ ਗੱਲ, ਕਿਉਂਕਿ ਜਿਹੜੇ ਹੋਟਲਸ ਦੇ ਵਿੱਚ ਹਾਲ ਆ ਉਹ ਖੁੱਲ੍ਹੇ ਆ, ਉਹਨਾਂ ਵੱਲੋਂ ਇਹਨਾਂ ਨੂੰ ਕਿਹਾ ਜਾ ਰਿਹਾ, ਈਮੇਲ ਕੀਤੀ ਜਾ ਰਹੀ ਕਿ ਤੁਹਾਡੇ ਕੋਲੋਂ ਤਾਂ ਪਾਰਟੀ ਹੋਣੀ ਨਹੀਂ, ਹੁਣ ਤੁਸੀਂ ਸਾਨੂੰ ਜਿਹੜੇ ਕਸਟਮਰ ਆਪਣੇ ਭੇਜ ਦਿਓ। ਇਸ ਗੱਲ ਦਾ ਇਹਨਾਂ ਨੂੰ ਜਿਹੜਾ ਮਾੜਾ ਮਹਿਸੂਸ ਹੋ ਰਿਹਾ ਕਿ ਇੱਦਾਂ ਕਿਉਂ ਕੀਤਾ ਗਿਆ, ਉਹ ਖੁੱਲ੍ਹੇ ਆ ਸਾਡੇ ਵਾਲੇ ਬੰਦ ਕਿਉਂ ਕਰ ਦਿੱਤੇ ਆ। ਤੁਹਾਨੂੰ ਯਾਦ ਹੋਊਗਾ ਥੋੜ੍ਹੇ ਦਿਨ ਪਹਿਲਾਂ ਇਸੇ ਹਾਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਇਹਦੇ ਵਿੱਚ ਇਹਨਾਂ ਨੇ ਇੱਕ ਗੱਲ ਕੀਤੀ ਸੀ ਕਿ ਅਸੀਂ ਇੱਕ ਪਾਸੇ ਕਸਟਮਰ ਨਾਲ ਲੜ ਰਹੇ ਹਾਂ, ਕਸਟਮਰ ਜਿਹੜਾ ਕਿ ਸੋਸ਼ਲ ਡਿਸਟੈਂਸ ਦੇ ਰੂਲ ਨੂੰ ਤੋੜਨ ਦੀ ਗੱਲ ਕਰ ਰਿਹਾ, ਨੱਚਣ ਦੀ ਗੱਲ ਕਰ ਰਿਹਾ। ਦੂਜੇ ਪਾਸੇ ਅਸੀਂ ਸਰਕਾਰ ਦੇ ਜਿਹੜੇ ਨੋਰਮਸ ਆ ਉਹਦੇ ਨਾਲ ਲੜ ਰਹੇ ਹਾਂ ਅਤੇ ਅਸੀਂ ਵਿਚਕਾਰ ਪਿਸ ਰਹੇ ਹਾਂ। ਜੇ ਨਹੀਂ ਸਰਕਾਰ ਨੇ ਕੁਛ ਕਰਨਾ ਤਾਂ ਇਹਨਾਂ ਹਾਲਾਂ ਨੂੰ ਬੰਦ ਕਰ ਦਿਓ। ਹੁਣ ਉਹੀ ਗੱਲ ਹੋਈ ਆ ਕਿ ਹਾਲ ਬੰਦ ਹੋ ਗਿਆ। ਮੰਗ ਇਹ ਆ ਕਿ ਇਹਨਾਂ ਨੂੰ ਖੋਲ੍ਹਿਆ ਜਾਵੇ। ਕੀ ਕਰਦੇ ਨੇ ਇਹ ਪ੍ਰੈਸ ਕਾਨਫਰੰਸ ਦੇ ਵਿੱਚ, ਕੀ ਕਹਿ ਰਹੇ ਨੇ, ਇਹ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਨਾਲ ਇਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ। ਪਰ ਮਸਲਾ ਥੋੜ੍ਹਾ ਜਿਹਾ ਪੋਲੀਟੀਕਲ ਹੋ ਗਿਆ। ਇਹ ਪੋਲੀਟੀਕਲ ਇਨ ਦਾ ਸੈਂਸ ਇਹਨਾਂ ਨੇ ਹੁਣ ਇਹ ਐਲਾਨ ਕਰ ਦਿੱਤਾ ਕਿ ਜਿਹੜੇ NDP ਦਾ ਕੋਈ ਵੀ ਫੰਕਸ਼ਨ ਇਸ ਹਾਲ ਵਿੱਚ ਜੇਕਰ ਹੁੰਦਾ ਹੈ ਤਾਂ ਉਹਦੇ ਲਈ ਵੱਖਰੇ ਤਰ੍ਹਾਂ ਸੋਚਣਗੇ, ਕਰਨ ਦਿੰਦੇ ਆ ਜਾਂ ਨਹੀਂ ਕਰਨ ਦਿੰਦੇ। ਹਜੇ ਡਿਟੇਲ ਇਹਨਾਂ ਦੀ ਸਾਹਮਣੇ ਆਉਣੀ ਆ। ਇਲੈਕਸ਼ਨ ਵੀ ਨੇੜੇ ਆ। ਹੁਣ ਇੱਥੇ ਇਹ ਵੀ ਇੱਕ ਬਹੁਤ ਵੱਡਾ ਸਵਾਲ ਆ, ਕੀ ਇਹ ਹਾਲ NDP ਨੇ ਬੰਦ ਕੀਤੇ ਆ ਜਾਂ ਇਹ ਡਾਕਟਰ ਬੋਨੀ ਹੈਡਰੀ ਕਿਸੇ ਪਾਰਟੀ ਦੇ ਨਾਲ ਆ ਜਾਂ ਇਹ ਹੈਲਥ ਅਫੀਸ਼ੀਅਲ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਬੰਦ ਕਰ ਰਹੇ ਆ ਕਿ ਉਹਨਾਂ ਨੇ ਕੀ ਉਹਨਾਂ ਨੂੰ ਸਹੀ ਹੈ COVID-19 ਦੇ ਵਿੱਚ ਕੀ ਨਹੀਂ ਸਹੀ। ਪਰ ਇਸ ਵੇਲੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮਾਮਲਾ ਥੋੜ੍ਹਾ ਜਿਹਾ ਪੋਲੀਟੀਕਲ ਹੋਇਆ ਆ। ਸਾਡੇ ਪਿੱਛੇ ਲਿਬਰਲ ਇਹਦੇ ਬਾਰੇ ਕੀ ਕਹਿੰਦੇ ਹਜੇ ਤੱਕ ਕੁਛ ਨਹੀਂ ਪਤਾ। MLS ਦੇ ਨਾਂ ਲੈ ਕੇ ਇਹ NDP ਦੇ MLS ਦੇ ਦੱਸ ਰਹੇ ਆ। ਹਾਲ ਐਸੋਸੀਏਸ਼ਨ ਵਾਲੇ ਵੀ ਇਸ ਬੰਦੇ ਨੇ ਸਾਡੀ ਸੁਣੀ ਹੈ, ਇਸ ਬੰਦੇ ਨੇ ਨਹੀਂ ਸੁਣੀ, ਨਾਰਾਜ਼ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਬਣਦਾ ਕੀ ਆ, ਇਹ ਹੋਰ ਕੀ ਕਰਦੇ ਆ, ਇਹ ਪਤਾ ਲੱਗੂਗਾ। ਇਸ ਵੇਲੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਹੋ ਕੀ ਰਿਹਾ, ਕੀ ਮੰਗ ਕਰ ਰਹੇ ਆ ਔਰ ਕੀ ਕਹਿ ਰਹੇ ਆ। ਉਹਦੇ ਤੋਂ ਬਾਅਦ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਤੁਹਾਡੇ ਉਹਨਾਂ ਕੋਲੋਂ ਪੁੱਛਦੇ ਹਾਂ ਕਿ ਹੁਣ ਇਹਦਾ ਹੱਲ ਕੀ ਹੋ ਸਕਦਾ। ਜੀ, ਮੇਰਾ ਨਾਮ ਮਹਿੰਦੀ ਵਿਰਕ ਆਰੀਆ ਕਨਵੈਨਸ਼ਨ ਸੈਂਟਰ ਤੋਂ ਆ ਜੀ। ਸਾਡਾ ਕੰਸਰਨ ਇਹੀ ਹੈ ਜੀ, ਜਿਹੜਾ NDP ਨੇ ਇਸ ਵੇਲੇ ਸਾਡੇ 'ਤੇ ਪ੍ਰੈਸ਼ਰ ਹੀ ਇੰਨਾ ਕੀਤਾ ਆ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਈਏ। ਵੀ ਜਿੰਨੇ ਵੀ ਹੈਗੇ ਸਾਨੂੰ ਧੱਕੇ ਦੇ ਨਾਲ ਜਿੱਦਾਂ ਬੰਦ ਕਰਨ ਦੀ ਟਰਾਈ ਕੀਤੀ ਗਈ ਆ। ਵੀ ਜਿਹੜੇ ਬਾਕੀ ਦੇ ਜਿੱਦੇ ਵੀ ਬਾਥਰੂਮ ਬਾਕੀ ਹੋਟਲਾਂ ਦੇ ਵੱਡਿਆਂ ਦੇ ਹੈਗੇ ਆ ਜਾਂ
ਜਿੰਨੇ ਵੀ ਆਪਣੇ ਗੋਲਫ ਕੋਰਸ ਲਾ ਲਓ, ਫਾਰਮਾਂ 'ਤੇ ਜਾਂ ਘਰਾਂ 'ਚ ਵੀ ਬੈਕਯਾਰਡ 'ਚ ਜਿੰਨੇ ਵੀ ਫੰਕਸ਼ਨ ਹੋ ਰਹੇ ਆ ਵੀ ਉਹਦੇ ਵਿੱਚ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ। ਜਿੰਨੇ ਵੀ ਆਪਣੇ ਵੀਕਐਂਡ 'ਤੇ ਤੁਸੀਂ ਨੋਟਿਸ ਕਰ ਸਕਦੇ ਆ ਵੀ ਜਿੰਨੇ ਬੀਚਸ ਆ ਸਾਰੇ ਪੈਕਡ ਆ। ਈਵਨ ਲਾਈਕ ਸਾਰੇ ਜਿੰਨੇ ਵੀ ਤੁਸੀਂ ਹੌਟ ਸਪਰਿੰਗ ਚਲ ਜਾਓ ਜਾਂ ਵਾਈਟ ਰੌਕ ਚਲੇ ਜਾਓ, ਸਾਰੇ ਪੈਕ ਆ। ਕੀ ਇਹਨਾਂ ਨੇ ਉੱਥੇ ਕੋਈ ਪਾਬੰਦੀਆਂ ਲਾਈਆਂ? ਸਿਰਫ ਇੱਕ ਸਾਨੂੰ ਸਟੈਂਡ ਅਲੋਨ ਬੈਂਕਟ ਹਾਲ ਬਣਾ ਕੇ ਸਾਨੂੰ ਇੱਕ ਲੋਕਾਂ 'ਚ ਸ਼ੋਅ ਕਰਨ ਦੀ ਟਰਾਈ ਕੀਤੀ ਗਈ ਆ ਵੀ ਅਸੀਂ ਪਤਾ ਨਹੀਂ ਬਹੁਤ ਵੱਡਾ ਮਾਰਕਾ ਮਾਰ ਦਿੱਤਾ, ਕਿਉਂਕਿ ਮੇਨ ਸਟ੍ਰੀਮ ਦੇ ਵਿੱਚ ਇੱਕ ਚੀਜ਼ ਦਿਖਾਈ ਗਈ। ਬੈਂਕਟ ਹਾਲ ਕਿੱਥੇ ਆ? ਇੱਕ ਸਰੀ ਦੇ ਵਿੱਚ ਆ। ਬਾਕੀ BC ਦੇ ਵਿੱਚ ਕਿੰਨੇ ਕਿਹਾ ਜੀ? ਉਹ ਇਹਨਾਂ ਨੂੰ ਪੁੱਛਿਆ ਜਾਵੇ। ਤੁਹਾਨੂੰ ਉਹਨਾਂ ਨਾਈਟ ਕਲੱਬਸ ਦੇ ਨਾਲ ਰਲਾਇਆ ਹੈ। ਹਾਂਜੀ। ਫਰਕ ਹੈਗਾ ਤੁਹਾਡੇ ਤੇ ਨਾਈਟ ਕਲੱਬ 'ਚ? ਉਹ ਕਹਿੰਦੇ ਆ ਕਿ ਤੁਸੀਂ ਕੀ ਕਰ ਰਹੇ ਆ ਕਿ ਵੱਡੇ ਬੈਂਕਟ ਹਾਲ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਪਾਰਟੀਆਂ ਕਰ ਰਹੇ ਆ। ਜਿਹੜਾ ਕੱਲ ਉਹਨਾਂ ਨੇ ਕੁਐਸਚਨ ਦਾ ਰਿਸਪੌਂਸ ਦਿੱਤਾ ਡਾਕਟਰ ਬੋਨੀ ਜੀ, ਕਹਿੰਦੇ ਇਸ ਕਰਕੇ ਜ਼ਰੂਰੀ ਸੀਗਾ ਲੋਕਾਂ ਨੂੰ। ਅਸੀਂ ਬੋਨੀ ਹੈਨਰੀ ਨੂੰ ਜੀ ਸਿੱਧਾ ਚੈਲੰਜ ਕਰਦੇ ਆ, ਸਾਡੇ ਨਾਲ ਮੀਟਿੰਗ ਕਰੇ ਆੜ ਕੇ। ਸਾਡੇ ਨੂੰ ਜਵਾਬ ਕਾਤੇ ਨਹੀਂ ਮਿਲ ਰਹੇ ਵੀ ਜਦੋਂ ਬੋਨੀ ਹੈਨਰੀ ਜੇ ਇਸ ਵੇਲੇ ਕਹਿ ਰਹੀ ਆ ਵੀ ਇਹ ਸੇਮ ਚੀਜ਼ ਆ ਵੀ ਮੈਂ ਮੰਨਦਾ ਨਾਈਟ ਕਲੱਬ ਦੇ ਵਿੱਚ ਡਾਂਸਿੰਗ ਵਗੈਰਾ ਹੁੰਦੀ ਆ, ਉੱਥੇ ਕਲੋਜ਼ ਡਾਂਸਿੰਗ ਵੀ ਆ। ਸਾਡੇ ਤਾਂ ਇੱਥੇ ਅਸੀਂ ਇਹ 6 ਫੀਟ ਦੀ ਸਪੇਸ ਕਹਿ ਰਹੇ ਸੀ, ਅਸੀਂ 8 ਫੀਟ ਦੀ ਵੀ ਦੇਣ ਨੂੰ ਤਿਆਰ ਆ। ਜਿੰਨੀ ਸਾਡੀ ਕਪੈਸਿਟੀ ਆ ਹਰੇਕ ਹਾਲ ਦੀ, ਅਸੀਂ ਉਹਦੇ ਤੋਂ ਅੱਧੀ ਕਰਨ ਨੂੰ ਵੀ ਤਿਆਰ ਆ, ਅੱਧੀ ਕੀ 40% ਕਰਨ ਨੂੰ ਵੀ ਤਿਆਰ ਆ। ਬਟ ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਇੱਕ ਸਾਰੀ BC ਦੇ ਵਿੱਚ ਲੋਕਾਂ ਦੇ ਵਿੱਚ, ਕਿਉਂਕਿ ਮੋਰੇ ਇਲੈਕਸ਼ਨ ਆ ਰਹੀ ਆ, ਉਹਨੂੰ ਸ਼ੋਅ ਕਰਨ ਦੇ ਲਈ ਵੀ ਅਸੀਂ ਇੱਕ ਟਾਰਗੇਟ ਬਹੁਤ ਵੱਡਾ ਕਰ ਦਿੱਤਾ। ਬੈਂਕਟ ਹਾਲ ਨਾਈਟ ਕਲੱਬ ਬੰਦ ਕਰ ਦਿੱਤੇ। ਉਹਦੇ 'ਚ ਇੱਕੋ ਟਾਰਗੇਟ ਲੋਕਾਂ ਦੇ ਵਿੱਚ ਹੈ। ਲੋਕਾਂ ਨੂੰ ਇਹ ਚੀਜ਼ ਹੀ ਨਹੀਂ ਪਤਾ ਵੀ ਜਿਹੜੇ ਬੈਂਕਟ ਹਾਲ ਸਿਰਫ ਤਾਂ ਸਰੀ ਦੇ ਵਿੱਚ ਆ, ਜਾਂ ਵੈਨਕੂਵਰ 'ਚ 2 ਆ, ਆਪਣੇ ਐਬਸਪੋਰਟ 'ਚ ਚਲ ਜਾਓ ਇੱਕ ਆ। ਉੱਥੇ ਤੁਸੀਂ ਬਾਕੀ BC ਦੇ ਵਿੱਚ ਕਿਹੜੀ ਚੀਜ਼ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ? ਮਿੰਦੂ ਜੀ, ਜਿਹੜੇ ਨਾਈਟ ਕਲੱਬ ਦੇ ਵਿੱਚ ਬਹੁਤ ਸਾਰੇ ਕੇਸ ਜਿਹੜੇ ਆ ਉਹ ਆਏ ਆ, ਗਵਰਨਮੈਂਟ ਨੇ ਦੱਸਿਆ ਵੀ ਹੈ। ਹਾਂਜੀ। ਬੈਂਕੁਏਟ ਹਾਲ ਦੇ ਵਿੱਚੋਂ ਵੀ ਕੋਵਿਡ-19 ਦੇ ਕੇਸ ਆਏ? ਸੋ ਫਾਰ ਜੀ ਸਾਡੇ ਸੁਣਨ 'ਚ ਕੋਈ ਵੀ ਨਹੀਂ ਹੈਗਾ ਵੀ ਜਿੰਨੇ ਵੀ ਆ। ਸਾਡਾ ਤਾਂ ਅਸੀਂ ਸੋਸ਼ਲ ਡਿਸਟੈਂਸ ਤੁਸੀਂ ਹੁਣ ਦੇਖ ਵੀ ਰਹੇ ਆ, ਜਿਹੜੇ ਅਸੀਂ ਟੇਬਲ ਵੀ ਲਾਉਂਦੇ ਰਹੇ 50 ਪੀਪਲ ਲਈ, ਪੂਰਾ ਸੈਨੀਟਾਈਜ਼ਰ ਸਾਡੇ ਕੋਲ ਸਾਰੀਆਂ ਜਿੰਦੇ ਸਾਡੇ ਗੈਸਟ ਆਉਂਦੇ ਸੀ ਉਹਨਾਂ ਦੀਆਂ ਰਿਪੋਰਟ ਸਾਈਨ ਵਗੈਰਾ ਪੂਰਾ ਸੈਨੀਟਾਈਜ਼ਰ ਕਰਾ ਕੇ ਅਸੀਂ ਅੰਦਰ ਲੈ ਕੇ ਆਉਂਦੇ ਰਹੇ ਆ। ਪਰ ਇਹਨਾਂ ਨੇ ਸਾਨੂੰ ਹੁਣ ਧੱਕੇ ਦੇ ਨਾਲ ਹੀ ਹੁਣ ਸਾਡੇ ਕੋਲ ਭਈ ਹੋਰ ਹੋਟਲ ਜਿਹੜੇ ਹੈਗੇ ਆ ਉਹਨਾਂ ਦੇ ਜਿਹੜੇ ਬਾਥਰੂਮ ਆ ਉੱਥੇ 2-2 3-3 ਬਣੇ ਹੋ ਆ, ਉਹਨਾਂ ਨੂੰ ਇੱਕ ਵਾਸ਼ਰੂਮ ਹੀ ਮਿਲਿਆ ਆ ਸਾਰਿਆਂ ਨੂੰ। ਸਾਨੂੰ ਕਹਿ ਰਹੇ ਆ ਵੀ ਤੁਹਾਡੇ ਇਕੱਲਾ ਵਾਸ਼ਰੂਮ ਚਾਹੀਦਾ, ਅਸੀਂ ਫੇਰ ਵੀ ਉਹ ਵੀ ਕਰ ਰਹੇ ਆ। ਪਰ ਜੇ ਤੁਸੀਂ ਉਹੀ ਹੋਟਲ ਜਿਹੜੇ ਆ ਜਿਨ੍ਹਾਂ ਦੇ ਬਾਥਰੂਮ ਬੰਦ ਨਹੀਂ ਕੀਤੇ, ਸਾਨੂੰ ਕਹਿ ਰਹੇ ਆ ਵੀ ਉਹ ਸਾਨੂੰ ਕਹਿ ਰਹੇ ਵੀ ਆਪਣਾ ਬਿਜ਼ਨਸ ਸਾਡੇ ਕੋਲ ਭੇਜ ਦਿਓ, ਸਾਨੂੰ ਬੰਦ ਕਰ ਦਿੱਤਾ। ਮੇਨ ਸਟ੍ਰੀਮ ਨੂੰ ਉਹ ਬਿਜ਼ਨਸ ਸਾਰਾ ਜਾ ਰਿਹਾ। ਤੁਸੀਂ ਇੱਥੇ ਦੱਸੋ ਵੀ ਧੱਕਾ ਨਹੀਂ ਹੋ ਰਿਹਾ ਤਾਂ ਕੀ ਹੋ ਰਿਹਾ? ਮਿੰਦੀ ਹਾਂਜੀ ਜਿਹੜੇ 50 ਦੀ ਕਪੈਸਿਟੀ ਇਹਨਾਂ ਨੇ ਤੁਹਾਨੂੰ ਦਿੱਤੀ ਸੀ ਜੀ, ਤੇ ਲੁੱਕ ਐਟ ਦਾ ਸਾਈਜ਼ ਆਫ ਯੂਰ ਹਾਲ, ਹਾਂਜੀ। ਤੁਸੀਂ ਸਰਵਾਈਵ ਕਰਦੇ 50 ਲੋਕਾਂ ਦੀ? ਨਹੀਂ ਭਾਜੀ, ਉਹੀ ਆ, ਇੱਕ ਪ੍ਰੈਸ਼ਰ ਇਹਨਾਂ ਨੇ ਸਾਡੇ ਤੇ ਬਿਲਟ ਕੀਤਾ। ਤਾਂ ਹੀ ਅਸੀਂ ਜਿਹੜੀ ਪਿਛਲੀ ਮੀਟਿੰਗ ਕੀਤੀ ਸੀਗੀ ਵੀ ਸਾਨੂੰ ਜ਼ਿਆਦਾ ਬੰਦ ਕਰ ਦਿਓ। ਬੰਦ ਕਰਨ ਦਾ ਕਹਿਣ ਦਾ ਪ੍ਰੈਸ਼ਰ ਆ ਵੀ ਜਦੋਂ ਕਿਸੇ ਨੂੰ ਪ੍ਰੈਸ਼ਰਾਈਜ਼ ਕਰ ਦਿਓ ਵੀ ਜਾਂ ਤੁਸੀਂ ਐਡੀ ਬਿਲਡਿੰਗ ਦਾ ਅਸੀਂ ਰੈਂਟ ਕਿੱਥੋਂ ਦੇਣੇ ਆ, ਪੇਮੈਂਟਾਂ ਕਿੱਥੋਂ ਦੇਣੀਆਂ? ਸਾਡੇ ਕੋਲ EMPLOYEE ਇੰਨੇ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਕਿੱਥੋਂ ਸਰਵਾਈਵ ਕਰਵਾਵਾਂਗੇ? ਇਹਨਾਂ ਨੇ ਸਾਨੂੰ, ਅਸੀਂ ਤਾਂ ਹੀ ਉਹਨਾਂ ਨੂੰ ਕਿਹਾ ਸੀ ਜਾਂ ਤਾਂ ਸਾਨੂੰ ਬੰਦ ਕਰ ਦਿਓ ਵੀ ਜਾਂ ਸਾਨੂੰ ਕੋਈ ਪੈਕੇਜ ਦੇ ਦਿਓ। ਨਾ ਇਹਨਾਂ ਨੇ ਪੈਕੇਜ ਦਿੱਤਾ। ਪੈਕੇਜ ਦੇਣ ਦੀ ਬਜਾਏ ਧੱਕੇ ਨਾਲ ਦੁਪਹਿਰ ਨੂੰ ਜਿਹੜੇ ਸਾਡੇ ਕੱਲ ਫੰਕਸ਼ਨ ਸੀਗੇ ਸ਼ਾਮ ਨੂੰ, ਉਹ ਦੇਖ ਲਓ ਵੀ ਉਹਨਾਂ ਦੇ ਕੀ ਬਣਿਆ ਹੋਊਗਾ। ਉਹਨਾਂ ਨੂੰ ਇੱਕਦਮ ਬੰਦ ਕਰਾਇਆ ਗਿਆ ਤੇ ਉਹੀ ਫੰਕਸ਼ਨ ਸਾਡੇ ਉਹ ਇੱਥੋਂ ਹਟ ਕੇ ਅਗਲਿਆਂ ਨੇ ਹਾਰਡ ਟਾਈਮ ਦੇ ਵਿੱਚ ਜਾ ਕੇ ਅਰੇਂਜ ਕੀਤੇ ਆ ਤੇ ਉਹ ਦੂਜੇ ਹੋਟਲਾਂ ਦੇ ਵਿੱਚ ਹੋਏ ਆ ਜੀ, ਜਿੱਥੇ ਕਿ ਉਹਨਾਂ ਨੂੰ ਨਹੀਂ ਜੀ, ਇਹਨਾਂ ਨੇ ਦੁਪਹਿਰ ਨੂੰ ਕਿਹਾ ਵੀ ਬੈਂਕਟ ਹਾਲ ਤੇ ਨਾਈਟ ਕਲੱਬ ਬੰਦ ਤੇ ਸ਼ਾਮ ਨੂੰ ਸਾਰੇ ਬੰਦ ਹੋ ਗਏ ਜੀ। ਹੁਣ ਤੁਸੀਂ ਕੀ ਚਾਹੁੰਦੇ ਆ? ਕੀ ਸਟਾਪ ਕੀ ਚਾਹੁੰਦੇ ਆ? ਕਿੱਦਾਂ ਨੂੰ ਓਪਨ ਕਰਨ ਦਾ ਦਿੱਤਾ ਜਾਵੇ ਜਾਂ ਵੀ ਪੈਕੇਜ ਹੀ ਚਾਹੁੰਦੇ ਆ? ਕੀ ਚਾਹੁੰਦੇ ਆ? ਅਸੀਂ ਕੰਮ ਕਰਨਾ ਮੰਗਦੇ ਆ ਜੀ। ਸਾਡੇ ਨਾਲ ਜਿੰਨੇ ਵੀ ਬੰਦੇ, ਜਿੰਨੇ ਹੁਣ ਸਾਡੇ ਬੈਂਕਟ ਹਾਲ ਆ, ਸਾਰੇ ਜਣੇ 50 ਤੋਂ 60 EMPLOYEE, ਬਾਕੀ ਸਾਡੇ ਨਾਲ ਹੋਰ ਸਰਵਿਸ ਸਾਰੀਆਂ ਜੁੜੀਆਂ ਆ ਵੀ ਜਿਨ੍ਹਾਂ ਨੇ ਸਾਰਿਆਂ ਦੇ ਕੰਮ ਜਿੱਦਾਂ ਡੈਕੋਰੇਸ਼ਨ ਲਾ ਲਓ, ਈਵਨ ਲਾਈਕ ਕੱਪੜੇ ਦੀਆਂ ਸ਼ਾਪਾਂ ਲਾ ਲਓ, ਸਾਰਾ ਕੁਛ ਉਹ ਸਾਰਾ ਬਿਜ਼ਨਸ ਡੈਡ ਜਾ ਰਹੇ ਆ। ਇਸੇ ਕਰਕੇ ਅਸੀਂ ਮੰਗਦੇ ਆ ਵੀ ਸਾਨੂੰ ਕੰਮ ਕਰਨ ਦਿੱਤਾ। ਇੱਕ ਪਾਸੇ ਤਾਂ ਇਹ ਕਹਿ ਰਹੇ, ਗਵਰਨਮੈਂਟ ਕਹਿ ਰਹੀ ਹੈ ਵੀ ਲੋਕੀ ਤੁਸੀਂ ਕੰਮ ਕਰੋ। ਜੇ ਅਸੀਂ ਕੰਮ ਕਰਨਾ ਮੰਗਦੇ ਆ, ਸੇਫ ਡਿਸਟੈਂਸ ਰੱਖ ਕੇ ਵੀ ਮੰਗਦੇ ਆ ਸਾਰਾ ਕੁਛ, ਇਹ ਉਹਦੇ ਤੇ ਵੀ ਸਾਨੂੰ ਬਿਲਕੁਲ ਹੀ ਧੱਕੇ ਨਾਲ ਬੰਦ ਕਰਨ ਨੂੰ, ਇਹ ਤਾਂ ਸਿਰਫ ਪਤਾ ਨਹੀਂ ਕਿਹਨਾਂ ਨੂੰ ਖੁਸ਼ ਕਰਨ ਦੀ ਟਰਾਈ ਕੀਤੀ ਜਾ ਰਹੀ ਆ ਵੀ ਇੱਕ ਸਿਰਫ ਸਰੀ ਦੇ ਵਿੱਚ ਜਿੰਨਾ ਕੁਛ ਹੈਗਾ ਵੀ ਉਹਨਾਂ ਨੂੰ ਬੰਦ ਕਰਕੇ ਲੋਕਾਂ ਨੂੰ ਸ਼ੋਅ ਕਰ ਦਿਓ ਵੀ ਅਸੀਂ ਪਤਾ ਨਹੀਂ ਕਿਹੜਾ ਮਾਰਕਾ ਮਾਰ ਦਿੱਤਾ। ਬਾਕੀ ਅਸੀਂ ਅੱਜ ਬੈਂਕਟ ਹਾਲ ਸਾਰਿਆਂ ਨੇ ਜਿਹੜਾ ਅੱਜ ਡਿਸੀਜਨ ਲਿਆ ਆ, ਬਾਕੀ ਤੁਹਾਨੂੰ ਮਾਈਕਲ ਸੁੱਖ ਨੇ ਦੱਸ ਵੀ ਦਿੱਤਾ ਵੀ ਅਸੀਂ NDP ਦੇ ਫੰਕਸ਼ਨ ਨਹੀਂ ਹੋਣ ਦੇਵਾਂਗੇ। ਜੇ ਸਾਡੇ ਗਾਹਾਂ ਵੀ ਹਾਲ ਓਪਨ ਵੀ ਹੋ ਜਾਂਦੇ ਆ, ਅਸੀਂ ਇਹਨਾਂ ਦੇ ਹੋਣ ਨਹੀਂ ਦੇਵਾਂਗੇ, ਕਿਉਂਕਿ ਇਹ ਸਾਡੇ ਨਾਲ ਸ਼ਰੇਆਮ ਧੱਕਾ ਕੀਤਾ ਗਿਆ। ਜਿਹੜੇ ਸਾਡੇ ਸਰੀ ਦੇ ਵੀ MLA ਆ,
ਇੱਕ ਦੋ ਨੂੰ ਛੱਡ ਕੇ ਬਾਕੀ ਸਾਡੀ ਸਪੋਰਟ ਦੇ ਵਿੱਚ ਕਿਸੇ ਨੇ ਹਾਂ ਵੀ ਨਹੀਂ ਮਿਲਾਈ ਆਣ ਕੇ, ਜਿਨ੍ਹਾਂ ਨੂੰ ਅਸੀਂ ਅਪਰੋਚ ਕਰਦੇ ਰਹੇ ਹਾਂ। ਅਸੀਂ ਸਾਰਿਆਂ ਨੂੰ ਕੀਤਾ ਜੀ। ਸਾਡੇ ਜੀ ਮੈਂ ਤੁਸੀਂ ਬੇਸਿਕਲੀ ਜੇ ਹੁਣ ਮੈਂ ਨਾਮ ਲੈਣ ਤੇ ਆਵਾਂ ਵੀ ਇੱਕ ਗੈਰੀ ਬਿੱਗ ਨੇ ਜ਼ਰੂਰ ਸਾਡੀ ਸੁਣੀ ਆ, ਉਹ ਸਾਡੇ ਹਰੇਕ ਫੰਕਸ਼ਨ ਤੇ ਵੀ ਪਹੁੰਚਦਾ ਰਿਹਾ। ਰਚਨਾ ਸਿੰਘ ਵੀ ਪਹੁੰਚੀ ਆ, ਜਿੰਨੀ ਵੀ ਆਈ ਆ। ਪਰ ਜੇ ਆਪਾਂ ਲਾਈਏ ਵੀ ਦੂਜੇ ਪਾਸੇ ਜਗਰੂਪ ਨਹੀਂ ਆਇਆ, ਤੇ ਜੇ ਹੈਰੀ ਨੂੰ ਅਸੀਂ ਧੱਕੇ ਨਾਲ ਸੱਦਿਆ ਜੀ, ਸਿੱਧੀ ਜਿਹੜੀ ਗੱਲ ਆ ਵੀ ਇੱਕ ਵਾਰੀ ਆਇਆ ਸਿਰਫ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਸਾਨੂੰ ਇੱਥੇ ਲਿਸਨ ਕਰਨ ਦਾ। ਵੀ ਰਵੀ ਕਾਲੋ ਨੂੰ ਅਸੀਂ ਅਪਰੋਚ ਕੀਤੀ ਸਾਰਿਆਂ ਤੋਂ ਪਹਿਲਾਂ। ਸੁੱਖ ਨੇ ਉਹਨੂੰ ਮੈਸੇਜ ਭੇਜਿਆ ਜੀ, ਈਮੇਲ ਭੇਜੀ ਗਈ ਵੀ ਤੁਸੀਂ ਸਾਡੇ ਨਾਲ ਮਿਲੋ, ਅਸੀਂ ਮਿਲਣਾ। ਉਹਦਾ ਮੈਸੇਜ ਸਾਨੂੰ ਦੇਖੋ ਜੀ ਜਵਾਬ ਕੀ ਆ ਰਿਹਾ ਮੂਹਰਿਓਂ। ਉਹ ਕਹਿ ਰਿਹਾ ਜੀ ਪਹਿਲਾਂ ਮੈਨੂੰ ਈਮੇਲ ਭੇਜੋ, ਮੈਂ ਦੇਖੂੰਗਾ, ਫਿਰ ਮੈਂ ਸੋਚੂੰਗਾ ਵੀ ਤੁਹਾਡੇ ਨਾਲ ਬਹਿਣਾ ਕਿ ਨਹੀਂ ਬਹਿਣਾ। ਇਹ ਸਾਡੇ ਐਮਐਲਏ ਆ ਜੀ। ਹੈਰੀ ਨੇ ਵੀ 12 ਵਜੇ ਸਾਡੀ ਮੀਟਿੰਗ ਸੀ, 11:30 ਵਜੇ ਸਾਨੂੰ ਕਨਫਰਮ ਕੀਤਾ ਵੀ ਮੈਂ ਆ ਰਿਹਾ। ਸੋ ਇਹਦਾ ਮਤਲਬ ਜਿਵੇਂ ਉਮੀਦ ਹੈ ਵੀ ਐਨਡੀਪੀ ਨੇ ਇਲੈਕਸ਼ਨ ਕਾਲ ਕਰ ਦਿੱਤੀ। ਹਾਂਜੀ, ਤੇ ਜੇ ਉਹਨਾਂ ਨੇ ਇਲੈਕਸ਼ਨ ਕਾਲ ਕਰਤੀ, ਤੁਸੀਂ ਐਜ਼ ਏ ਗਰੁੱਪ ਐਕਟਿਵਲੀ ਪਾਰਟਿਸਿਪੇਟ ਕਰੋਗੇ ਪੋਲਿਟਿਕਸ 'ਚ? ਹਾਂਜੀ ਕਰਾਂਗੇ ਜੀ, ਜ਼ਰੂਰ। ਅਸੀਂ ਉਹਨਾਂ ਨੂੰ ਅਪੋਜ਼ ਕਰਾਂਗੇ ਜੀ ਪੂਰਾ। ਇੱਦਾਂ ਕਹਿੰਦੇ ਸਾਨੂੰ ਜੇ ਤੁਹਾਡੇ ਕਰਕੇ ਤੁਸੀਂ ਤੁਹਾਨੂੰ ਬੰਦ ਆ, ਤੁਹਾਡੇ ਤੋਂ ਪਾਰਟੀ ਕਰਨੀ ਹੋਣੀ ਹੈਗੀਆਂ, ਸਾਨੂੰ ਭੇਜ ਦਿਓ, ਅਸੀਂ ਤੁਹਾਡੀ ਪਾਰਟੀ ਕਰ ਲੂੰਗੇ। ਕਿਤੇ ਲਾਈਕ ਮੌਕ ਹੀ ਕਰਦੇ ਸਾਨੂੰ ਵੀ, ਕਹਿੰਦੇ ਹਾਂ ਅਸੀਂ ਤਾਂ ਖੁੱਲ੍ਹੇ ਆ, ਤੁਸੀਂ ਤਾਂ ਬੰਦ ਆ। ਈਮੇਲ ਬਾਈ ਈਮੇਲ ਯਾ ਉਹ ਅਫੀਸ਼ੀਅਲ ਯਾ ਉਹ ਯਾ ਨੇਮ, ਕੰਟੈਕਟ ਇਨਫੋਰਮੇਸ਼ਨ, ਐਵਰੀਥਿੰਗ, ਹੋਟਲ ਨੇਮਸ ਸਾਰਾ ਹੈਗਾ। ਸਪੈਸ਼ਲੀ ਹੁਣ ਜਦੋਂ ਸਕੂਲ ਹੁਣ ਇਸ ਵੀਕ ਖੁੱਲ੍ਹੇ ਆ ਜਾਂ ਨੈਕਸਟ ਵੀਕ ਖੁੱਲ੍ਹਣੇ ਆ, different people ਆਣੇ, different communities ਆਣੇ ਆ, within 20 by 20 room, 3 ਆਣੇ ਹੁੰਦੇ ਆ, 30 kids. So ਉੱਥੇ ਕੀ self distancing ਹੋਣੀ ਆ ਜਾਂ ਕੀ ਹੋਣਾ ਆ, ਅਸੀਂ ਟਰਾਈ ਕੀਤਾ, ਗੌਰਮੈਂਟ ਨਾਲ ਕੰਮ ਕਰਨਾ, ਇੰਨਾ ਅਸੀਂ ਆਪਸ ਵਿੱਚ ਹੀ ਵੀ ਸਾਡਾ ਬਿਜ਼ਨਸ ਸਾਰੇ ਬੈਂਕੁਏਟ ਵਾਲਿਆਂ ਨਾਲ ਆਪਣਾ ਇਹ ਮੋਰੇ ਸੇਫ ਕੋਵਿਡ ਦਾ ਕਰਕੇ ਉਹ ਪਹਿਲ ਕਰਕੇ ਅਸੀਂ ਟਰਾਈ ਕੀਤੀ ਆ ਸਾਡੇ ਸਾਰੇ ਬੈਂਕੁਏਟ ਹਾਲ ਲਈ ਸੇਫਲੀ ਆਪਰੇਟ ਕਰੋ। ਤਾਂ ਕਮਿਊਨਿਟੀ ਵੀ ਆਪਰੇਟ ਕਰਦੇ ਸੀ ਜਦੋਂ ਵੀ ਆਉਂਦੇ ਸੀਗੇ, ਦੇ ਵਰ ਸੇਫਲੀ ਡਿਸਟੈਂਸਿੰਗ, ਬਟ ਜਿੱਦਾਂ ਅਸੀਂ ਕਹਿੰਦੇ ਸਿਰਫ ਸਾਡੇ ਕਮਿਊਨਿਟੀ ਨੂੰ ਟਾਰਗੇਟ ਲਾਇਆ। ਸੋ ਤੁਹਾਡਾ ਕੀ ਖਿਆਲ ਹੈ ਵੀ ਇਹ ਸ਼ਟਡਾਊਨ ਨਾਲ ਕਿੰਨੇ ਕੁ EMPLOYEES ਇੰਪੈਕਟ ਹੋਣਗੇ? ਕਿਉਂਕਿ ਲੋਟ ਆਫ ਸਟੂਡੈਂਟਸ ਜਿਹੜੇ ਫੋਰਨ ਸਟੂਡੈਂਟਸ ਜਿਨ੍ਹਾਂ ਨੂੰ 20 ਆਵਰਸ ਅਲਾਉਡ ਹੈ, ਉਹ ਵੀ ਕੰਮ ਕਰਦੇ ਆ। ਸੋ ਰਫਲੀ ਕਿੰਨਾ ਕੁ ਨੰਬਰ ਆਫ EMPLOYEES ਜਿਹੜੇ ਹੈਗੇ ਆ? Over 1,200 employees altogether. ਜਿਸ ਸਾਡੇ ਬੈਂਕਟ 900 to 1200 ਤੋਂ ਅਸੀਂ employ ਕਰਦੇ ਆ, ਕਰਕੇ ਉਹਨਾਂ ਦੀ ਲਿਮਿਟ ਹੈਗਾ 20 ਘੰਟੇ ਕੰਮ ਕਰ ਸਕਦੇ ਆ। ਸਾਨੂੰ ਇੱਕ ਦੇ ਥਾਂ ਤੇ 2 ਜਾਂ 3 ਰੱਖਣੇ ਪੈਂਦੇ ਹੁੰਦੇ ਆ ਮਿਨੀਮਮ। ਸੋ ਦੈਨ ਯੂ ਟੇਕ ਦੈਟ, ਯੂ ਟਾਈਮਸ ਇਟ ਬਾਈ ਦ ਨੰਬਰ ਆਫ ਇਵੈਂਟਸ। ਜਿੱਦਾਂ 50 ਬੰਦੇ ਦੀ ਪਾਰਟੀ ਆ, ਕਈ ਦਿਨ ਤਾਂ ਸਾਡੇ 50 ਬੰਦੇ ਕੰਮ ਹੀ ਕਰਦੇ ਹੁੰਦੇ ਸਾਡੇ ਇੱਕ ਦਿਨ 'ਚ। ਜਿਹੜੇ ਲੋਕਾਂ ਦੇ ਪ੍ਰੋਗਰਾਮ ਕੈਂਸਲ ਹੋ ਗਏ ਬੈਂਕੁਏਟ ਹਾਲ ਦੇ ਵਿੱਚ, ਉਹਨਾਂ ਨੂੰ ਤੁਸੀਂ ਪੈਸੇ ਵਾਪਸ ਕਰ ਰਹੇ ਹੋ? ਅਸੀਂ ਜਿੱਦਾਂ ਹੁਣ ਜਿਹੜੀਆਂ ਪਾਰਟੀਆਂ ਕੈਂਸਲ ਹੋਈਆਂ ਅਸੀਂ ਉਹਨਾਂ ਦਾ ਕ੍ਰੈਡਿਟ ਕਰਦੇ ਹਾਂ ਵੀ ਗਾਂ ਜਦੋਂ ਹੁਣ ਮੁੜ ਕੇ ਖੁੱਲ੍ਹ ਗਿਆ ਸਾਰਾ ਕੁਝ ਤੇ ਫਿਰ ਉੱਥੇ ਪਾਰਟੀ ਯੂਜ਼ ਕਰ ਸਕਦੇ ਆ। ਪਰ ਜੇ ਉਹਨਾਂ ਦੇ ਫੰਕਸ਼ਨ ਆਲਰੇਡੀ ਹੋ ਗਏ ਹੋਵੇ ਤਾਂ ਉਹ ਕ੍ਰੈਡਿਟ ਦਾ ਕੀ ਕਰੋ? ਕਿੱਦਾਂ ਮੈਰਿਜ ਹੈ, ਮੈਰਿਜ ਕੀ ਹੈ, ਮੈਰਿਜ ਉਹਨਾਂ ਨੇ ਕਰ ਲਈ ਆਪਣੀ, ਤਾਂ ਉਸ ਕ੍ਰੈਡਿਟ ਦਾ ਕੀ ਕਰਨਗੇ ਜਿਹੜਾ ਤੁਹਾਡੇ ਕੋਲ? ਉਹ ਗਾਂ ਨੈਕਸਟ ਪਾਰਟੀ ਦੇ ਅਸੀਂ ਗਾਹਾਂ ਇਹ ਫੈਸਲਾ ਕੀਤਾ that non refundable deposit ਆ but fully transferable. ਸੋ ਜੇ ਫਰਜ਼ ਕਰ ਲੜਕੇ ਦਾ ਵਿਆਹ ਆ ਤਾਂ ਲੜਕੇ ਉਹਨਾਂ ਨਾਲ ਆਲਰੇਡੀ ਵਿਆਹ ਕਰ ਚੁੱਕੇ ਆ, ਸੋ ਐਨੀ ਅਦਰ ਬੁਕਿੰਗ ਆ ਸਕਦੀ, ਜਾਂ ਲੜਕੀ ਦਾ ਵਿਆਹ, ਕੋਈ ਬਰਥਡੇ ਪਾਰਟੀ, ਕੋਈ ਐਨੀਵਰਸਰੀ ਪਾਰਟੀ, ਕੋਈ ਲੋਹੜੀ ਪਾਰਟੀ, ਤਾਂ ਅਸੀਂ ਫੁੱਲ ਰਿਫੰਡ ਕਰੂੰਗੇ। ਨੋ ਐਕਸਪਾਇਰੀ ਆ, ਭਾਵੇਂ 1 ਸਾਲ ਨੂੰ, 2 ਸਾਲ ਨੂੰ, 5 ਸਾਲ ਨੂੰ। ਜੇ ਤੁਸੀਂ 에ਅਰਲਾਈਨ ਇੰਡਸਟਰੀ ਦੇਖੋ, ਉਹ ਕ੍ਰੈਡਿਟ ਵਾਊਚਰ ਦਿੰਦੇ ਆ 2 ਸਾਲ ਲਈ। ਤਾਂ ਇਸ ਕੋਵਿਡ ਤੁਸੀਂ ਵੀ ਪਤਾ ਆ ਤਾਂ ਸਾਰੇ ਜਾਣਦੇ ਆ 2 ਸਾਲ ਕਿਨ ਟਰੈਵਲ ਕਰਨਾ, ਮੈਂ ਨਹੀਂ ਟਰੈਵਲ ਕਰਨਾ ਇਸ ਸਾਲ ਜਾਂ ਮੋਲੇ ਸਾਲ, ਜਿੱਦਾਂ ਤੁਸੀਂ ਸਾਰਿਆਂ ਕਿਨ ਹੁਣ ਟਰੈਵਲਿੰਗ ਕਰਨੀ ਆ। ਸੋ ਸਾਡਾ ਅਨਲਿਮਿਟਿਡ ਐਕਸਪਾਇਰੀ ਆ, ਦੈਟ ਐਨੀ ਟਾਈਮ ਆ ਕੇ ਐਨੀ ਕਾਈਂਡ ਆਫ ਬੁਕਿੰਗ ਕਰੋ ਤਾਂ ਆਪਣਾ ਪੈਸਾ ਜ਼ਰੂਰ, ਅਸੀਂ ਕਿਸੇ ਦਾ ਪੈਸਾ ਨਹੀਂ ਮਾਣ ਲੱਗੇ। About how this shutdown came to light and why we are being targeted as a community, or why is this happening to us? What did we do? We're trying to look for answers from the NDP government. We're trying to reach out to Provincial Health Minister. Nobody's calling us back. Nobody's reaching back to us. So this is what it's come to. We have to reach out to the media. We have to reach out to the public and help us get our answers, because nobody is replying to us. The 429 cases that happened over the weekend, not one case happened from a banquet hall. How are we being targeted by this effect? I don't get it. So we are looking for answers from our local government and they're not replying to us. This is why we are here today. We don't know. We have done nothing wrong. We followed their rules. We're following their guidelines. We have submitted our proposal on how we want to operate our banquet halls in the safety of COVID-19 restrictions and rules. We have applied all those rules and implementations to our banquet halls. They're totally safe, totally ready to go, but we are not allowed to operate.
We are standalone facilities that have been targeted by this government or the provincial health minister, and we don't understand why that is. There's other venues that have hotels that have banquet hall rooms, and they are operating right now. They have sent us an email saying to our banquet hall email saying, if your party events are canceled, send them our way because we are open. So how is that the hotels are allowed to have their banquet hall open and golf course allowed to have their banquet halls open and we are not? So who sent you the email? Like which hotel? It was Pan Pacific Hotel. They sent it to a few of our members of the association. Pan Pacific Hotel was one. There's other calls from other hotels saying if you have any parties that are canceled, send them our way. We'll accommodate them for you. And especially when we're looking at hotels, you know, they're using the same lobby area, same bathrooms, and being a hotel, they've got a lot of customers coming in. And when we're doing our events, it's all private events, family-oriented events, knowing who's coming and who's going. So, you know, what difference are us to what's the difference between us and hotels? So why are hotels allowed to operate and we're not? Even yesterday, Dr. Bonnie Henry said, standalone banquet hall, separating the area and doing the number of functions at the same time. So they have to like make the decisions. So you guys aware? Did you guys warning any banquet hall? I got it. No warning at all. What we did notice is Dr. Bonnie Henry said there's 429 cases that happened over the weekend. Also, Premier John Horgan yesterday making announcements that it's the ranges that there was an outbreak over the weekend, and the ranges was from 29 years old to 40 years old, mainly in nightclubs and other areas. Not one, as Suk mentioned earlier, not one outbreak or not one person tested COVID from any one of our banquets that we had for 50 people or less. So, you know, when you say South Asian banquet halls, Yes. and run by mostly South Asians, Yes. and you said the mainstream is still welcome. Do you think it's a case of discrimination and racism? I believe it is a total case of discrimination against our industry, against our people, because yes, you have shut down banquet halls that are standalone banquet halls. Where are all these banquet halls that you shut down? They are only in Surrey. There's a few in Richmond, a couple in Vancouver. The ones that you shut down are all based in Surrey, in this one hub that we have here, which is known as the Indian wedding industry. Indian wedding hub, you can call it. Why are we being targeted to be shut down? What did we do? Michael, have you met any of, government's representatives, especially the South Asian MLAs or MPs? Yes, we did. We had a press conference last week where members of the Liberal government, also the NDP government, they did give back us some positive outcome at the end of the meeting. They said that they will go back to government there, go back to Victoria, and get us some answers on what we can do. The problem we were having is first it was down to 50 people, and then it became no dancing. No dancing was a really big issue because as soon as the no dancing comes a part of our of the weddings and the banquets, and then we lost a lot of banquets, and then we mentioned to them that all of these parties will just be going to homes, to their backyards where there is no protocol for COVID-19. We've got safe environments, we've got sanitization, we're serving our buffets, we've got high traffic areas. We're doing everything that Dr. Bonnie Henry requested in the provincial order, and it's just not fair what's happening to our community. So how you guys plan the dancing part? Because that's the core of our South Asian community, and that's how they celebrate. But in a COVID-19 environment, how you'll manage that? We gave Bonnie Henry our proposal back on June 17th. We had given 3 options for dancing. When the family comes, they come together in one vehicle. So that family is seated at one table. They can go at one time to go dance on the dance floor by themselves and in a safe area which is separated by social distance rules. Or the second option was to be able to dance right next to their table. Where they're seated, they can dance there. But everything was rejected. And a lot of the dancing, what we noticed is it wasn't at our banquet halls. Everything was very safe here. It's these the farms that are illegally having parties in their backyards, and that's where the dancing, where they're putting up tents. They're having more than 50 people, and that's where when you look at the social media, it wasn't any one of our banquet halls. It was more of these backyard parties in their backyards, or these farms that are having the parties. Have you reported against all those illegal parties
which happened that's according to you in those forms? We mentioned it to our local government. We had a meeting last Monday. Was it last Monday? The Monday before, we had a meeting with City of Surrey bylaw, RCMP, Fraser Health, and we mentioned this to them, that saying, hey, you guys are stopping us from dancing at our banquet hall, but they're doing this anyways in their backyards. So we're telling them that, hey, look, drive around Surrey, you'll see the tents hanging up in everybody's yards. It's one's in their yard, one's in their neighbor's yard, and one's in the other neighbor's yard. So they have 100, 150 guests, and they are dancing. That's where all these videos you're seeing that are coming out from. They're not happening in the halls. We're not allowed to dance in the halls. So, what is the financial impact on you guys? Because you learn large operations, all of you guys have employees. What is the financial impact on you guys? Our financial impact is huge. We can't, how are we supposed to pay anything? We have zero revenue. Look at the size of the buildings. Look at the size of I've talked about this yesterday too, but if you look at the size of the buildings, the amount of our mortgage payments, amount of our property tax, in some cases strata fees, how do we pay these bills? How do we pay these things? Now you're saying you're completely shut down. So what you're suggesting to the government today, what you want to say, what you're looking the response from this? The response we're looking for is we're looking some restitution. We're looking for some relief of funds that is going to operate if the government, the NDP government wants to shut us down. We can't pay, as Suk said, we can't pay our property taxes. We can't be paying our mortgages. We can't pay anything. So we're looking extension on whatever they can do. They should have a package for us. This is a very big industry. I mentioned yesterday, this is over a minimum of a $300 million industry that comes to the local community of Surrey. So, we're big players in the community, so something must be done. What kind of package you are looking at right now? Have you made any kind of, plan for that? Well, right now we haven't made no plan for that. We mentioned to when we had our last meeting that they were going to get back to us. That's really the shocker that we're feeling. We're really feeling as operators here. They were going to go back to the drawing board. They understand what the effect or the damage that's done to our community, that damage that's done to our banquet hall business. They were in light going to go back and get us some good news, but we had no good news. Basically, they've killed our business. ਸੋ ਪ੍ਰੈਸ ਕਾਨਫਰੰਸ ਦੇ ਵਿੱਚ ਪਿੱਛੇ ਕੀ ਹੋ ਰਿਹਾ ਤੁਸੀਂ ਸੁਣਿਆ ਕਿ ਉਹ ਕੀ ਕਹਿ ਰਹੇ ਆ ਸਾਫ਼ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਸੀਂ ਐਨਡੀਪੀ ਦੇ ਖਿਲਾਫ ਹਾਂ ਐਮਐਲਏ ਨੇ ਸਾਡੀ ਸਪੋਰਟ ਕੀਤੀ ਆ ਐਮਐਲਏ ਸਾਡੀ ਸੁਣ ਰਿਹਾ ਜਾਂ ਨਹੀਂ ਸੁਣ ਰਿਹਾ ਵੱਖ-ਵੱਖ ਜਿਹੜਾ ਲੋਕ ਆ ਸਵਾਲ ਪੁੱਛ ਰਹੇ ਆ ਮਾਮਲੇ ਨੂੰ ਥੋੜ੍ਹਾ ਜਿਹਾ ਹੋਰ ਪਾਸੇ ਨੂੰ ਜਾਂਦਾ ਦਿਸ ਰਿਹਾ ਇਸ ਵੇਲੇ ਬਹੁਤ ਵੱਡਾ ਸੰਕਟ ਆ ਅਸੀਂ ਬੜੇ ਲੰਬੇ ਸਮੇਂ ਤੋਂ ਗੱਲਬਾਤ ਕਰਦੇ ਆ ਰਹੇ ਹਾਂ ਇਹ ਸੰਕਟ ਦੇ ਵਿੱਚ ਕਈ ਕੁਛ ਜਿਹੜੀ ਇੰਡਸਟਰੀਜ਼ ਆ ਬਹੁਤ ਜ਼ਿਆਦਾ ਅਸਰਅੰਦਾਜ਼ ਹੋਈਆਂ ਬੈਂਕਟ ਹਾਲ ਇੰਡਸਟਰੀ ਇੱਕ ਇਹੋ ਜਿਹੀ ਇੰਡਸਟਰੀ ਆ ਜਿਹਦਾ ਬਹੁਤ ਬੁਰਾ ਪ੍ਰਭਾਵ ਪਿਆ ਏਡੀਆਂ ਬਿਲਡਿੰਗਸ ਤੁਸੀਂ ਸੁਣ ਹੀ ਲਿਆ ਉਹਨਾਂ ਦੀਆਂ ਕਿ ਇੰਨੇ ਉਹਨਾਂ ਦੇ ਜਿਹੜੇ EMPLOYE ਆ ਉਹਨਾਂ ਨੂੰ ਕਿੱਥੋਂ ਪੇ ਕਰਨਾ ਬਿਲਕੁਲ ਬੁਰੀ ਹਾਲਤ ਇਹਨਾਂ ਦੀ ਹੈਗੀ ਆ ਉਹ ਮੰਗ ਕਰ ਰਹੇ ਸਰਕਾਰ ਕੋਲੋਂ ਵੀ ਇਸ ਔਖੇ ਵੇਲੇ ਸਾਡੇ ਨਾਲ ਖੜੇ ਹੋਵੋ ਹੁਣ ਇਹਦੇ ਪਿੱਛੇ ਕਿੰਨੀ ਕੁ ਪੋਲੀਟਿਕਸ ਆ ਕਿੰਨੀ ਕੁ ਨਹੀਂ ਆ ਪਰ ਕੁਛ ਸਵਾਲ ਜਿਹੜੇ ਸਾਡੇ ਹੈਗੇ ਆ ਉਹ ਆਪਾਂ ਇੱਕ ਕਰਕੇ ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਆ ਕੁਛ ਇਸ ਐਸੋਸੀਏਸ਼ਨਸ ਦੇ ਮੈਂਬਰਸ ਦੇ ਨਾਲ ਮੇਰਾ ਨਾਮ ਨਿਤਿਨ ਸ਼ਰਮਾ ਹੈ ਤੇ ਮੈਂ ਰਾਇਲ ਕਿੰਗ ਪੈਲੇਸ ਦਾ ਮੈਨੇਜਰ ਹਾਂ ਤੇ ਪਿਛਲੇ ਜਦ ਤੋਂ ਰਾਇਲ ਕਿੰਗ ਨੇ ਦੈਟਸ ਫਰੋਮ ਦੈਟ ਡੇ ਆਈ ਐਮ ਵਰਕਿੰਗ ਵਿਦ them ਕੀ ਲੱਗਦਾ ਇਹ ਫੈਸਲਾ ਕਿਉਂ ਗਲਤ ਆ ਸਰਕਾਰ ਦਾ ਲੱਗਦਾ ਨਹੀਂ ਵੀ ਕੋਵਿਡ ਕਰਕੇ ਠੀਕ ਆ ਫੈਸਲਾ ਹਾਂਜੀ ਦੇਖੋ ਐਜ਼ ਏ ਮੈਂ ਤੁਹਾਨੂੰ ਦੱਸਾਂ ਐਜ਼ ਏ ਸੁਸਾਇਟੀ ਅਗਰ ਤੁਸੀਂ ਬੋਲੋਗੇ ਵੀ ਹਾਂਜੀ ਬੰਦ ਕੀਤਾ ਚੰਗਾ ਕੀਤਾ ਠੀਕ ਹੈ ਆਈ ਐਗਰੀ ਔਨ ਦੈਟ ਵਨ ਪਰ ਤੁਸੀਂ ਇਹ ਦੱਸੋ ਕਿ ਸਟੈਂਡ ਅਲੋਨ ਜਿਹੜੇ ਬੈਂਕਟ ਹਾਲਸ ਹੈ ਕਿਆ ਉੱਥੇ ਹੀ ਕੋਵਿਡ ਫੈਲਦਾ ਪਾਰਕ 'ਚ ਨਹੀਂ ਹੋਏਗਾ ਕਿਸੇ ਸ਼ੈਰਟਨ 'ਚ ਨਹੀਂ ਹੋਏਗਾ ਤੁਸੀਂ ਦੈਟ ਮੀਨਸ ਕਿ ਤੁਸੀਂ ਨਾ ਹਰ ਕਮਿਊਨਿਟੀ ਨੂੰ ਅਲੱਗ ਕਰ ਰਹੇ ਹੋ ਯੂ ਆਰ ਡਿਵਾਈਡਿੰਗ ਦੈਮ ਇਹ ਜਿਹੜਾ ਤੁਸੀਂ ਡਿਵਾਈਡ ਜਿਹੜਾ ਕ੍ਰੀਏਟ ਕਰ ਰਹੇ ਹੋ ਦੈਟ ਯੂ ਆਰ ਕ੍ਰੀਏਟਿੰਗ ਦੈਟ ਕਲਚਰ ਦੂਜੀ ਗੱਲ ਇਹ ਹੈ ਭਾਜੀ ਜਿਹੜਾ 50 ਲੋਕਾਂ ਦਾ ਫੰਕਸ਼ਨ ਹੋਣਾ ਉਹਦੇ 'ਚ ਇੱਕ ਹੀ ਫੈਮਿਲੀ ਨੇ ਆਉਣਾ ਇੱਕ ਟਾਈਮ ਠੀਕ ਹੈ ਉਹ 11 ਵਜੇ ਤੱਕ ਆ ਕੇ ਚਲੇ ਜਾਣਗੇ ਰੈਸਟੋਰੈਂਟ 'ਚ 100 ਬੰਦੇ ਆਉਣਗੇ ਹਰ ਘੰਟੇ 'ਚ 100 ਬੰਦਾ ਚੇਂਜ ਹੋਏਗਾ ਤੁਸੀਂ ਕਿਸੇ ਵੀ ਰੈਸਟੋਰੈਂਟ 'ਚ ਚਲੇ ਜਾਓ ਟੇਬਲ ਸਾਫ਼ ਕਰਦੇ ਚੇਅਰਾਂ ਕਦੀ ਨਹੀਂ ਇਹ ਤੁਸੀਂ ਦੱਸੋ ਕਿਵੇਂ ਹਾਈਜੈਨਿਕ ਹੋ ਗਿਆ ਕੋਵਿਡ ਉੱਥੇ ਨਹੀਂ ਫੈਲੇਗਾ ਸੋ ਅਗਰ ਤੁਸੀਂ ਸੋਚਣਾ ਪ੍ਰੋਪਰਲੀ ਸੋਚੋ ਥੋੜ੍ਹਾ ਮੋਡੀਫਾਈ ਸੋਚੋ ਡੋਂਟ ਟਾਰਗੇਟ ਓਨਲੀ ਤੁਸੀਂ ਦੂਜਿਆਂ ਦੇ ਬਾਰੇ ਵੀ ਸੋਚੋ ਉਹ ਕੀ ਕਰ ਰਹੇ ਸਾਡੇ ਤਾਂ ਬਲੇਮ ਨਾ ਕਰੋ ਇਸ ਚੀਜ਼ ਦਾ ਪਲੀਜ਼ ਹੈਲਪ ਅਸ ਹੈਲਪ ਆਵਰ ਕਮਿਊਨਿਟੀ ਭਾਜੀ ਜਿਹੜਾ ਇਤਰਾਜ਼ ਸਾਨੂੰ ਜ਼ਿਆਦਾ ਇਹੀ ਆ ਵੀ ਇਹਨਾਂ ਦੇ ਜਿਹੜੇ ਬੋਨੀ ਹੈਨਰੀ ਨੇ ਜਾਂ ਐਨਡੀਪੀ ਗਵਰਨਮੈਂਟ ਨੇ ਸਾਨੂੰ ਬੰਦ ਕੀਤਾ ਇਹਨਾਂ ਨੇ ਸਟੈਂਡ ਅਲੋਨ ਬੈਂਕਟਸ ਕਹਿ ਕੇ ਸਾਨੂੰ ਬੰਦ ਕਰ ਦਿੱਤਾ ਜਦ ਕਿ ਤੁਸੀਂ ਦੇਖੋ ਵੀ ਸਾਰੇ ਹੋਟਲਾਂ ਦੇ ਵਿੱਚ ਜਿੰਨੇ ਵੱਡੇ ਆ ਸਾਰੇ ਤੁਸੀਂ ਪੈਨ ਪੈਸੀਫਿਕ ਲਾ ਲਓ ਸ਼ੇਰਟਨ ਲਾ ਲਓ ਫੇਅਰਮਾਊਂਟ ਲਾ ਲਓ ਸਾਰਿਆਂ ਦੇ ਵਿੱਚ 3-3 4-4 ਬੈਂਕਟ ਰੂਮ ਆ ਅੰਦਰ ਉਹ ਤਾਂ ਬੰਦ ਨਹੀਂ ਕੀਤੇ ਇਹ ਸਿਰਫ ਆਪਣੇ ਸਰੀ ਦੇ ਵਿੱਚ ਜਿੰਨੇ ਕੁ ਜ਼ਿਆਦਾ ਬੈਂਕਟ ਹਾਲ ਆ ਜੀ ਸਾਨੂੰ ਸਟੈਂਡ ਅਲੋਨ ਕਹਿ ਕੇ ਬਿਲਕੁਲ ਹੀ ਬੰਦ ਕਰ ਦਿੱਤਾ
ਵੀ ਤੁਸੀਂ ਨਹੀਂ ਕਰ ਸਕਦੇ, ਤੇ ਜਿਹੜੇ ਬਾਕੀ ਦੇ ਸਾਰੇ ਤੁਸੀਂ ਲਾ ਲਓ ਵੀ ਗੋਲਫ ਕੋਰਸ ਆ ਉਹਨਾਂ ਦੇ ਬੈਂਕਟ ਰੂਮ ਸਾਰੇ ਖੁੱਲ੍ਹੇ ਆ, ਉਹ ਕਾਹਤੇ ਨਹੀਂ ਬੰਦ ਕੀਤੇ ਗਏ ਜੇ ਸਾਨੂੰ ਬੰਦ ਕਰਨਾ ਸੀ। ਅੱਛਾ, ਇੱਕ ਗੱਲ ਇੱਥੇ ਰਲਗੱਡ ਜੀ ਹੋ ਗਈ। ਡਾਕਟਰ ਬੋਨੀ ਹੈਨਰੀ ਤਾਂ ਐਨਡੀਪੀ ਦੇ ਨਹੀਂ ਆ, ਉਹ ਹੈਲਥ ਅਫੀਸ਼ੀਅਲ ਆ। ਕੀ ਇਹ ਐਨਡੀਪੀ ਨੇ ਫੈਸਲਾ ਕਰਾਇਆ, ਤੁਹਾਡਾ ਪਾਰਟੀ ਤੇ ਇਤਰਾਜ਼ ਆ ਜਾਂ ਹੈਲਥ ਅਫੀਸ਼ੀਅਲਸ ਤੇ? ਭਾਈ ਜਿਹੜੇ ਹੈਲਥ ਅਫੀਸ਼ੀਅਲ ਆ ਇਹ ਪਿੱਛੋਂ ਐਨਡੀਪੀ ਦੇ ਜਿਹੜੀ ਗਵਰਨਮੈਂਟ ਨੇ ਫੈਸਲਾ ਤਾਂ ਉਹਨੇ ਕਰਨਾ ਹੁੰਦਾ ਨਾ, ਕੀ ਆ। ਤੇ ਇਹ ਤਾਂ ਹੈ ਨਹੀਂ ਵੀ ਬੋਨੀ ਹੈਨਰੀ ਉਹਦੇ ਬੋਲ ਦਊਗੀ ਵੀ ਪਿੱਛੇ। ਜੇ ਸਾਨੂੰ ਇਤਰਾਜ਼ ਦੋਨਾਂ ਦੇ ਉੱਤੇ ਹੀ ਆ ਜੀ। ਬੋਨੀ ਹੈਨਰੀ ਜੇ ਡਿਸੀਜਨ ਕੋਈ ਬਣਾ ਰਹੀ ਆ ਉਹਦਾ ਨਾਲ ਗਵਰਨਮੈਂਟ ਨੇ ਵੀ ਡਿਸੀਜਨ ਨਾਲ ਹੀ ਬਣਦਾ, ਇਕੱਲਿਆਂ ਨੇ ਤਾਂ ਬਣਾਇਆ ਨਹੀਂ। ਬਹੁਤੇ ਹਾਲ ਜਿਹੜੇ ਆ ਉਹ ਸਾਊਥ ਏਸ਼ੀਅਨ ਕਮਿਊਨਿਟੀ ਦੇ ਆ। ਸਾਡੇ ਐਨਡੀਪੀ ਦੇ ਐਮਐਲਏ ਵੀ ਬਹੁਤੇ ਇੱਥੋਂ ਸਾਊਥ ਏਸ਼ੀਅਨ ਆ, ਪੰਜਾਬੀ ਆ। ਫਿਰ ਕੀ ਲੱਗਦਾ ਰੌਲਾ ਕਿੱਥੇ ਰਹਿ ਗਿਆ ਜੀ? ਭਾਜੀ ਜਿੰਨੇ ਵੀ ਆਪਣੇ ਲਾ ਲਓ ਵੀ ਇਸ ਵੇਲੇ ਮੈਂ ਤਾਂ ਇਹ ਕਹੂੰਗਾ ਵੀ ਜਿੰਨੇ ਵੀ ਸਰੀ ਦੇ ਵਿੱਚੋਂ ਐਮਐਲਏ ਗਏ ਉਹ ਆਪਣੇ ਇਹ ਤਾਂ ਪਿੱਛੇ ਤਾੜੀਆਂ ਮਾਰਨ ਜੋਗੇ ਹੀ ਆ ਜੀ। ਵੀ ਜੇ ਸਾਡੀ ਆਵਾਜ਼ ਸੁਣਦੇ ਹੁੰਦੇ ਅੱਜ ਸਰੀ ਨੂੰ ਬਹੁਤ ਕੁਝ ਮਿਲ ਸਕਦਾ ਸੀਗਾ ਜੀ। ਤੁਸੀਂ ਹੁਣ ਜਾ ਕੇ ਜੇ ਆਪਾਂ ਟਾਰਗੇਟ ਇਹਨਾਂ ਨੇ ਕੀਤਾ ਜਿੱਦਾਂ ਵੀ ਸਟੈਂਡ ਅਲੋਨ ਬੈਂਕਟ ਹਾਲ ਕਹਿ ਕੇ, ਇਹਦੇ 'ਚ ਇਹਨਾਂ ਨੇ ਸਾਰੇ ਜਿੱਥੇ ਵੀ ਤੁਸੀਂ ਈਸਟ 'ਚ ਚਲ ਜਾਓ ਜਾਂ ਨਾਰਥ 'ਚ ਚਲ ਜਾਓ, ਉੱਥੇ ਦੇ ਲੋਕਾਂ ਨੂੰ ਦੱਸੋ ਵੀ ਕਿਹੜੀ ਚੀਜ਼ ਦੀ ਹੈਗੀ ਆ ਉੱਥੇ ਕਿਤੇ ਬੈਂਕਟ ਹਾਲ ਬਣੇ ਹੋ ਆ, ਉੱਥੇ ਕਿਹੜੇ ਆ। ਸਾਡੇ ਤਾਂ ਹੈ ਨਹੀਂ। ਸਾਡੇ ਇੱਕ ਸਰੀ ਦੇ ਵਿੱਚ ਆ ਜਾਂ ਕੋਈ ਵੈਨਕੂਵਰ ਦੇ ਵਿੱਚ ਆ ਜਾਂ ਐਵਰਸਪੋਰਟ ਦੇ ਵਿੱਚ ਲਾ ਲਓ ਤੁਸੀਂ, ਉਹ ਹੈਗੇ ਆ। ਪਰ ਇਹਨਾਂ ਨੇ ਬਾਕੀ ਦੇ ਕਾਹਤੇ ਨਹੀਂ ਬੰਦ ਕੀਤੇ, ਸਾਡਾ ਇਹੀ ਗੁੱਸਾ ਆ ਜੀ। ਤੁਹਾਨੂੰ ਲੱਗਦਾ ਵੀ ਡਿਸਕ੍ਰਿਮੀਨੇਸ਼ਨ ਹੋ ਗਈ? ਹਾਂਜੀ, ਡੈਫੀਨਿਟਲੀ ਹੋ ਗਈ ਜੀ। ਇੱਕ ਮੇਨ ਸਟਰੀਮ ਨੂੰ ਇੱਕ ਚੀਜ਼ ਦਿਖਾਲਣ ਨੂੰ ਵੀ ਅਸੀਂ ਜਿੱਦਾਂ ਵੀ ਬਹੁਤ ਕੁਝ ਕਰ ਦਿੱਤਾ, ਗਵਰਨਮੈਂਟ ਨੇ ਇਹ ਸਾਬਤ ਕਰਨ ਦੀ ਟਰਾਈ ਕੀਤੀ ਹੈ ਲੋਕਾਂ ਦੇ ਵਿੱਚ। ਜੇ ਤੁਸੀਂ ਮੇਨ ਸਟਰੀਮ ਸਾਰੀ ਕਮਿਊਨਿਟੀ ਦੇਖ ਲਓ, ਉਹਦੇ 'ਚ ਇੱਕ ਚੀਜ਼ ਦਿਖਾਲਿਆ ਗਿਆ ਵੀ ਬੈਂਕਟ ਹਾਲ ਬੰਦ ਕਰ ਦਿੱਤੇ ਗਏ, ਨਾਈਟ ਕਲੱਬ ਬੰਦ ਕਰ ਦਿੱਤੇ ਗਏ। ਮੈਂ ਅੰਡਰਸਟੈਂਡ ਕਰਦਾ ਵੀ ਨਾਈਟ ਕਲੱਬ ਚਲੋ ਬੰਦ ਕਰ ਦਿੱਤੇ ਗਏ, ਪਰ ਬੈਂਕਟ ਹਾਲ ਇੱਕ ਕਮਿਊਨਿਟੀ ਨੂੰ ਆਪਣੇ ਸਾਡੇ ਇੱਥੇ ਸਰੀ ਨੂੰ ਟਾਰਗੇਟ ਕਰਕੇ ਬੰਦ ਕਰ ਦਿੱਤੇ ਗਏ। ਪਰ ਉਹ ਲੋਕਾਂ 'ਚ ਹਊਆ ਬਹੁਤ ਵੱਡਾ ਦਿਖਾਲ ਦਿੱਤਾ ਗਿਆ, ਅਸੀਂ ਕੰਮ ਬਹੁਤ ਜ਼ਿਆਦਾ ਕੀਤਾ, ਜਦ ਕਿ ਬੀਚਸ ਸਾਰੇ ਓਪਨ ਆ, ਪਾਰਕ ਸਾਰੇ ਓਪਨ ਆ। ਓਵਰ ਦਾ ਵੀਕਐਂਡ ਤੁਸੀਂ ਜਾ ਕੇ ਵੀ ਦੇਖਿਆ ਉਹ ਸਾਰੇ ਜਣੇ ਬਾਹਰ ਜਾ ਰਹੇ ਆ, ਕਿਤੇ ਵੀ ਸਪੇਸ ਪਾਰਕਿੰਗ ਨੂੰ ਨਹੀਂ ਮਿਲ ਰਹੀ। ਕੀ ਉੱਥੇ ਦੇ ਵਾਸ਼ਰੂਮ ਪ੍ਰੋਪਰ ਕਲੀਨ ਆ? ਕੀ ਲੋਕੀ ਉੱਥੇ ਸਾਰਾ ਸੋਸ਼ਲ ਡਿਸਟੈਂਸ ਰੱਖ ਰਹੇ ਆ? ਤੁਸੀਂ ਹੁਣ ਰੈਸਟੋਰੈਂਟ 'ਚ ਚਲ ਜਾਓ, ਇਹਨਾਂ ਨੇ 50 ਪੀਪਲ ਦੇ ਦਿੱਤੇ ਜੀ, ਸਾਨੂੰ ਵੀ 50 ਦੇ ਦਿੱਤੇ, ਉਧਰੋਂ ਰੈਸਟੋਰੈਂਟ ਨੂੰ ਵੀ ਦੇ ਦਿੱਤੇ 50 ਪੀਪਲ। ਰੈਸਟੋਰੈਂਟ ਦੇ ਵਿੱਚ ਕੋਈ ਵੀ ਬੰਦਾ ਜਾਂਦਾ ਹਾਫ ਐਨ ਆਵਰ 45 ਮਿੰਟ ਦੇ ਵਿੱਚ ਚੇਂਜ ਹੋ ਜਾਂਦਾ ਜੀ, ਤੇ ਉੱਥੇ ਨਵੇਂ ਆਈ ਜਾਂਦੇ ਆ। ਤਾਂ ਉਹ ਇੱਕ ਟਾਈਮ ਦੇ ਵਿੱਚ 600-700 ਬੰਦਾ ਉੱਥੇ ਸ਼ਾਇਦ ਖਾ ਕੇ ਚਲੇ ਜਾਂਦਾ ਹੋਊਗਾ। ਅਸੀਂ ਤਾਂ ਇੱਕ 50 ਪੀਪਲ ਲੈ ਕੇ ਉਹਨਾਂ ਨੂੰ ਹੀ 5-6 ਘੰਟੇ ਅਸੀਂ ਉਹਨਾਂ ਦੇ ਨਾਲ ਹੀ ਰਹਿਣਾ ਇੱਥੇ। ਤੇ ਤੁਸੀਂ ਉਹਦੇ 'ਚ ਦੇਖੋ ਵੀ ਉਹ ਕੀ ਡਿਸੀਜਨ ਪ੍ਰੋਪਰ ਕੀਤਾ ਗਿਆ ਸੀ। ਤੁਸੀਂ ਜਿਹੜਾ ਹੁਣ ਡਿਸੀਜਨ ਲਿਆ ਐਨਡੀਪੀ ਦੇ ਮਾਮਲੇ ਦੇ ਵਿੱਚ, ਉਹ ਕੀ ਆ ਕਿ ਇਹਨਾਂ ਦੇ ਕਿਹੜੇ ਫੰਕਸ਼ਨ ਇੱਥੇ ਹੋਣ ਦੇਣੇ ਜਾਂ ਕੀ ਸਪੋਰਟ ਕਰਨੀ ਹੈ? ਅਸੀਂ ਭਾਜੀ ਇਹੀ ਡਿਸੀਜਨ ਕੀਤਾ ਹੈ ਵੀ ਜਿੰਨੀ ਵੀ ਐਨਡੀਪੀ ਦੀ ਮੂਹਰੇ ਇਲੈਕਸ਼ਨ ਇਹ ਕਰਾਉਣ ਨੂੰ ਫਿਰਦੇ ਆ, ਅਸੀਂ ਇਹਨਾਂ ਦੇ ਨਾ ਕੋਈ ਫੰਡ ਰੇਜ਼ਰ ਕਰਾਂਗੇ। ਸਾਰੇ ਹਾਲਾਂ ਨੇ ਡਿਸੀਜਨ ਲਿਆ ਵੀ ਨਾ ਹੀ ਅਸੀਂ ਐਨਡੀਪੀ ਦੀ ਸਪੋਰਟ ਕਰਾਂਗੇ, ਵੀ ਇਹ ਗੱਲ ਕੀਤੀ ਗਈ ਹੈ ਜੀ। ਅੱਛਾ, ਮੰਨ ਲਓ ਇਸ ਵੇਲੇ ਲਿਬਰਲ ਦੀ ਸਰਕਾਰ ਹੁੰਦੀ, ਕੀ ਐਨਡੀਪੀ ਦੀ ਕੋਈ ਖਾਸ ਇਸ ਗੱਲ ਦੇ ਵਿੱਚ ਉਹਨਾਂ ਦੀ ਲਾਗਲਾਟ ਆ ਬੈਂਕਟ ਹਾਲ ਦੇ ਨਾਲ ਜਾਂ ਪੰਜਾਬੀ ਕਮਿਊਨਿਟੀ ਦੇ ਨਾਲ ਜਾਂ ਸਰੀ ਨਾਲ? ਜੇ ਲਿਬਰਲ ਦੀ ਸਰਕਾਰ ਹੁੰਦੀ ਕੀ ਉਹ ਇਦਾਂ ਨਾ ਕਰਦੀ? ਭਾਜੀ ਜੇ ਲਿਬਰਲ ਵੀ ਇੱਦਾਂ ਹੀ ਕਰਦੀ ਤੇ ਅਸੀਂ ਫੇਰ ਵੀ ਡਿਸੀਜਨ ਇਹੀ ਬਣਾਉਂਦੇ ਜੀ ਸਾਡੇ ਨਾਲ ਹੁੰਦਾ। ਮੈਂ ਕਹਿੰਦਾ ਵੀ ਜੇ ਤੁਸੀਂ ਡਿਸੀਜਨ ਬਣਾਉਣਾ ਸੀ ਫਿਰ ਸਾਰਿਆਂ ਦਾ ਇਕੁਅਲ ਬਣਨਾ ਚਾਹੀਦਾ ਸੀਗਾ, ਨਾ ਕਿ ਤੁਸੀਂ ਇਕੱਲੇ ਇੱਕ। ਇਹਨਾਂ ਨੂੰ ਵੀ ਗਵਰਨਮੈਂਟ ਦੇ ਕੋਲ ਪੂਰੇ ਨੰਬਰ ਹੈਗੇ ਆ ਵੀ ਜੇ ਇੱਕ ਸਰੀ ਦੇ ਵਿੱਚ ਜੇ ਬੈਂਕਟ ਹਾਲ ਹੈਗੇ ਆ ਸਾਰੇ ਇਹ ਇੱਥੇ ਦੇ ਆ, ਵੀ ਬਾਕੀ ਦੇ ਕਾਹਤੇ ਜਿਹੜੇ ਹੋਟਲਾਂ ਦੇ ਬੈਂਕਟ ਹਾਲ ਕਾਹਤੇ ਨਹੀਂ ਬੰਦ ਕੀਤੇ ਗਏ, ਗੋਲਫ ਕੋਰਸਾਂ ਦੇ ਕਾਹਤੇ ਨਹੀਂ ਬੰਦ ਕੀਤੇ ਗਏ, ਬਾਕੀ ਪਾਸੇ ਕੀ ਚੱਕਰ ਆ ਜਿਹੜੇ ਸਾਡੇ ਹੀ ਬੰਦ ਕੀਤੇ ਗਏ। ਵੀ ਤੁਹਾਨੂੰ ਇੱਕ ਦਿਨ ਦੇ ਵਿੱਚ ਦੁਪਹਿਰ ਨੂੰ ਜੀ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਵੀ ਤੁਸੀਂ ਬੰਦ ਕਰ ਦਿੱਤੇ ਜੀ ਨਾਈਟ ਕਲੱਬ ਐਂਡ ਬੈਂਕਟਸ। ਵੀ ਸ਼ਾਮ ਨੂੰ ਜਿਨ੍ਹਾਂ ਲੋਕਾਂ ਦੇ ਫੰਕਸ਼ਨ ਸੀ ਤੁਹਾਨੂੰ ਪਤਾ ਉਹਨਾਂ 'ਤੇ ਕਿੰਨਾ ਹਾਰਡ ਟਾਈਮ ਆਇਆ ਹੋਊਗਾ, ਜਾਂ ਸਾਨੂੰ ਉਹਨਾਂ ਨੂੰ ਮੈਨੇਜ ਕਰਨ ਨੂੰ ਕਿੰਨਾ ਹਾਰਡ ਟਾਈਮ ਆਇਆ ਹੋਊ। ਇਹਨਾਂ ਨੇ ਅਸੀਂ ਪੂਰੀ ਵੀਕ ਦੀ ਗਰੋਸਰੀ ਲਿਆ ਕੇ ਬੈਠੇ ਸੀਗੇ, ਜਿਹੜੇ ਸਾਡੇ ਛੋਟੇ ਛੋਟੇ ਫੰਕਸ਼ਨ ਚਲੋ ਚੱਲਦੇ ਸੀਗੇ, ਅਸੀਂ ਉਹਨਾਂ ਨਾਲ ਮੈਨੇਜ ਕਰ ਰਹੇ ਸੀ, ਕਿਉਂਕਿ ਵੱਡੇ ਫੰਕਸ਼ਨਾਂ ਨੂੰ ਅਸੀਂ ਛੋਟੇ ਦੇ ਤੌਰ ਦੇ ਉੱਤੇ ਕਰਕੇ ਚਲੋ ਤੁਸੀਂ ਇੰਨਾ ਕਰ ਲਓ ਜਾਂ ਕੇਟਰਿੰਗ ਕਰ ਲਓ, ਅਸੀਂ ਕਿਸੇ ਤਰ੍ਹਾਂ ਆਪਣੇ ਬਿਜ਼ਨਸ ਨੂੰ ਰਨ ਕਰਨ ਦੀ ਟਰਾਈ ਕਰਦੇ ਸੀਗੇ। ਇਹਨਾਂ ਤਾਂ ਸਾਨੂੰ ਉਹ ਵੀ ਬੰਦ ਕਰ ਦਿੱਤਾ। ਹੁਣ ਹੱਲ ਕੀ ਹੈ? ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਆਸ ਹੈਗੀ ਆ ਵੀ ਤੁਹਾਡੀ ਗੱਲ ਸੁਣੀ ਜਾਊਗੀ ਜਾਂ ਇਹਦਾ ਕੋਈ ਫੈਸਲਾ ਬਦਲਿਆ ਜਾਊਗਾ? ਭਾਜੀ ਆਸ ਤਾਂ ਰੱਖਣੀ ਚਾਹੀਦੀ ਆ ਹਮੇਸ਼ਾ ਹੀ, ਵੀ ਜੇ ਸਾਡੇ ਨਾਲ ਬਹਿ ਕੇ ਗੱਲ ਕਰਨ, ਅਸੀਂ ਇਹਨਾਂ ਨੂੰ ਕਦੋਂ ਦੇ ਅਪਰੋਚ ਕਰਨ ਦੀ ਟਰਾਈ ਕਰ ਰਹੇ ਹਾਂ, ਇਹ ਸਾਡੇ ਨਾਲ ਮਿਲਣ ਨੂੰ ਤਿਆਰ ਨਹੀਂ, ਡਿਸੀਜਨ ਆਪਣੇ ਬਣਾ ਕੇ ਸਾਡੇ ਉੱਤੇ ਥੋਪ ਰਹੇ ਆ, ਜਦ ਕਿ
ਆਸ ਤਾਂ ਅਸੀਂ ਰੱਖਦੇ ਹਾਂ ਵੀ ਅਸੀਂ ਤਾਂ ਕਹਿੰਦੇ ਸਾਡੇ ਬਿਜ਼ਨਸ ਖੋਲ੍ਹੋ, ਅਸੀਂ ਕੰਮ ਕਰਨਾ ਮੰਗਦੇ। ਇੱਕ ਪਾਸੇ ਤਾਂ ਗਵਰਨਮੈਂਟ ਮੰਗਦੀ ਆ ਵੀ ਸਾਰੇ ਜਿਹੜੇ ਵੀ ਲੋਕੀ ਕੰਮਾਂ 'ਤੇ ਆਉਣ, ਕੰਮ ਕਰਨ ਪ੍ਰੋਪਰ ਵੇ, ਆਪਣੇ ਸੇਫ ਰਹਿ ਕੇ, ਅਤੇ ਦੂਜੇ ਪਾਸੇ ਤੁਸੀਂ ਇੱਕਦਮ ਬੰਦ ਕਰ ਰਹੇ ਵੀ ਹੁਣ ਤੁਹਾਨੂੰ ਵੀ ਪਤਾ ਹੀ ਆ ਵੀ ਇਸ ਵੇਲੇ ਜਿਹੜੀ ਆਪਣੀ ਸਰੀ ਦੇ ਵਿੱਚ ਲਾ ਲਈਏ ਵੀ ਬੈਂਕਟ ਵੇਚਦੇ ਦੇ ਨਾਲ ਕਿੰਨੀ ਇੰਡਸਟਰੀ ਆਪਣੀ ਵੈਡਿੰਗ ਸੀਜ਼ਨ ਦੇ ਨਾਲ ਜੁੜੀ ਹੋ ਆ, ਵੀ ਕੱਪੜਾ ਲਾ ਲਓ, ਜੁਐਲਰੀ ਲਾ ਲਓ, ਹੋਰ ਕਿੰਨੇ ਇੰਪਲੋਈ ਆ। ਜਿੱਦਾਂ ਸੁੱਖ ਨੇ ਵੀ ਪਿੱਛੇ ਦੱਸਿਆ ਉਸ ਵੇਲੇ ਵੀ ਸਾਡੇ ਸਾਰੇ ਹਾਲਾਂ ਲਾ ਲਓ ਤਾਂ 1200 ਦੇ ਲਾਗੇ ਤਾਂ ਇੰਪਲੋਈ ਆ ਜਿਹੜਾ ਸਾਡੇ ਨਾਲ ਜੁੜਿਆ ਸਿਰਫ ਸਾਡੇ ਨਾਲ। ਜਿਹੜਾ ਬਾਕੀ ਦਾ ਤੁਸੀਂ ਲਾ ਲਓ ਹੋਰ ਫੋਟੋਗ੍ਰਾਫੀ ਦੇ ਵਿੱਚ, ਜੁਐਲਰੀ 'ਚ, ਡੀਜੇ ਲਾ ਲਓ, ਹੋਰ ਕਿੰਨੀਆਂ ਚੀਜ਼ਾਂ ਡੈਕੋਰੇਸ਼ਨ ਦੇ ਵਿੱਚ, ਉਹ ਸਾਰੇ ਵਿਚਾਰੇ ਡੈੱਡ ਹੋ ਕੇ ਬੈਠੇ ਆ, ਕਿੱਥੇ ਜਾਊਗੇ? ਇਹ ਵੀ ਗੱਲ ਟਰੂ ਆ ਕਿ ਉਹਦੇ ਵਿੱਚ ਵੀ ਬਹੁਤ ਸਾਰਾ ਸਾਡਾ ਭਾਈਚਾਰਾ ਇਨਵੋਲਵ ਆ ਉਸ ਕਮਰੇ ਦੇ ਵਿੱਚ ਸਾਡੇ। ਅੱਛਾ, ਜਿਹੜੇ ਲੋਕ ਸੀਗੇ ਹੁਣ ਜਿਨ੍ਹਾਂ ਦਾ ਕੱਲ੍ਹ ਨੂੰ ਫੰਕਸ਼ਨ ਸੀਗਾ ਉਹਨਾਂ ਦਾ ਕੀ ਬਣਿਆ, ਕੀ ਕੀਤਾ ਜੀ ਉਹਨਾਂ ਦਾ ਫਿਰ? ਭਾਜੀ ਉਹਨਾਂ ਨੂੰ ਭੱਜ ਦੌੜ ਪਈ ਉਹ ਆ। ਜਿਹੜੀ ਚੀਜ਼ ਮੈਂ ਉਹੀ ਕਹਿ ਰਿਹਾ ਸੀਗਾ ਵੀ ਸਾਨੂੰ ਤਾਂ ਇਹਨਾਂ ਨੇ ਬੰਦ ਕਰ ਦਿੱਤਾ, ਪਰ ਜਿਹੜੇ ਸਾਡੇ ਫੰਕਸ਼ਨ ਆ ਇਸ ਵੇਲੇ ਲੋਕੀ ਹਾਰਡਸ਼ਿਪ 'ਚ ਇੰਨੇ ਹੋਏ ਆ, ਉਹਨਾਂ ਨੂੰ ਜਿਹੜੇ ਹੋਟਲਾਂ ਦੇ ਵੱਡੇ ਹੋਟਲਾਂ ਦੇ ਬੈਂਕਟ ਰੂਮ ਆ ਉਹ ਲੈ ਕੇ ਉੱਥੇ ਫੰਕਸ਼ਨ ਕਰਨੇ ਪਏ ਆ। ਉੱਥੇ ਜਾ ਕੇ ਉਸ ਪ੍ਰਾਈਜ਼ਾਂ ਵੀ ਡਬਲ ਟ੍ਰਿਪਲ ਲੈ ਰਹੇ ਆ ਜੀ, ਉੱਥੇ ਉਹ ਜਾ ਰਹੇ ਆ। ਤੁਸੀਂ ਹੁਣ ਇਹ ਸੋਚੋ ਵੀ ਜਿਹੜੇ ਬੰਦਿਆਂ ਨੇ ਸਾਡੇ ਕੋਲ ਫੰਕਸ਼ਨ ਇੱਕ ਪ੍ਰਾਈਸ ਦੇ ਉੱਤੇ ਕਰਨੇ ਸੀ, ਉੱਥੇ ਟ੍ਰਿਪਲ ਪ੍ਰਾਈਸ, ਉਹਨਾਂ ਨੂੰ ਧੱਕਾ ਨਹੀਂ ਲੱਗੂਗਾ? ਗਵਰਨਮੈਂਟ ਇਹ ਸੋਚੂਗੀ ਨਹੀਂ? ਉਹਨਾਂ ਲੋਕਾਂ ਦਾ ਕੀ ਰਿਐਕਸ਼ਨ ਆ? ਕੀ ਉਹ ਸਰਕਾਰ ਦੇ ਇਸ ਫੈਸਲੇ ਨਾਲ ਖੁਸ਼ ਆ, ਜਾਂ ਉਹ ਕਿੰਨਾ ਕੁ ਚਾਹੁੰਦੇ ਸੀਗੇ ਜਿਹੜੇ ਲੋਕਾਂ ਦੇ ਇੱਥੇ ਫੰਕਸ਼ਨ ਸੀਗੇ? ਭਾਜੀ ਲੋਕਾਂ ਦੇ ਫੰਕਸ਼ਨ ਆ, ਲੋਕੀ ਸਾਰੇ ਜੀ ਤੰਗੀ 'ਚ ਹੀ ਆ। ਹੁਣ ਅਗਲੇ ਕਿਸੇ ਨਾ ਕਿਸੇ, ਹੁਣ ਤੁਸੀਂ ਦੇਖ ਲਓ ਵੀ ਜਿੱਦਾਂ ਦੇ ਵੀ ਵਿਆਹ ਵੀ ਇਸ ਵੇਲੇ ਹੋ ਰਹੇ ਆ, ਅਗਲੇ ਜੇ ਸੋਸ਼ਲ ਡਿਸਟੈਂਸ ਕਿਤੇ ਨਾ ਕਿਤੇ ਤਾਂ ਉਹਨਾਂ ਨੇ ਕੁਛ ਨਾ ਕੁਛ ਕਰਨਾ, ਘਰਾਂ ਦੇ ਵਿੱਚ ਟੈਂਟ ਲਾ ਕੇ ਕਰਦੇ ਆ। ਕਿਉਂਕਿ ਇੱਕ ਆਪਣੇ ਤੁਸੀਂ ਲਾ ਲਓ ਵੀ ਆਪਣੇ ਪੰਜਾਬੀਆਂ ਦੇ ਵਿੱਚ ਹੈਗੇ ਆ ਵੀ ਥੋੜ੍ਹੀ ਜਿਹੀ ਫੈਮਿਲੀ ਦੇ ਜ਼ਿਆਦਾ ਬੰਦੇ ਹੁੰਦੇ ਆ, ਵੀ ਹੁਣ ਉਹਨਾਂ ਨੂੰ ਕਿੱਥੇ ਬਿਠਾ ਲੜ, ਉਹ 50-50 ਕਰਕੇ 2-3 ਫੰਕਸ਼ਨ ਕਰਦੇ ਆ ਆਪਣੇ, ਕਿਸੇ ਤਰ੍ਹਾਂ ਸਾਡਾ ਕੋਈ ਰਿਸ਼ਤੇਦਾਰ ਗੁੱਸੇ ਨਾ ਹੋ ਜਾਵੇ। ਪਰ ਸਾਰਿਆਂ ਲਈ ਹਾਰਡ ਬਹੁਤ ਆ ਇਸ ਵੇਲੇ। ਇੱਕ ਸਿਰਫ ਆਪਣੀ ਇੱਥੇ ਪੰਜਾਬੀਆਂ ਨੂੰ ਟਾਰਗੇਟ ਮੈਂ ਕਹਿ ਸਕਦਾ ਵੀ ਜਾਂ ਤੁਸੀਂ ਲਾ ਲਓ ਵੀ ਸਰੀ ਨੂੰ, ਸਰੀ ਦੇ ਵਿੱਚ ਕਿਹੜੀ ਚੀਜ਼ ਦੇ ਰਹੇ ਆ ਜੀ? ਹਰੇਕ ਚੀਜ਼ ਤੁਸੀਂ ਜੇ ਇੱਕ ਪਾਸੇ ਨੂੰ ਮੈਂ ਜਾਵਾਂ, ਤੁਸੀਂ NDP ਆਉਂਦੀ ਨੇ ਫਾਰਮਾਂ ਨੂੰ ਟਾਰਗੇਟ ਕੀਤਾ, ਅਤੇ ਉਹਦੇ 'ਚ ਕਿਹਨਾਂ ਨੂੰ ਜ਼ਿਆਦਾ ਵੱਡੇ ਘਰਾਂ ਨੂੰ ਟਾਰਗੇਟ ਕੀਤਾ ਗਿਆ। ਹੁਣ ਤੁਸੀਂ ਆਮ ਲਾ ਲਓ ਇੱਕ 6000 ਸਕੁਅਰ ਫੀਟ ਦੀ ਲਾਟ ਟਾਊਨ ਦੇ ਵਿੱਚ ਲੈ ਕੇ ਉੱਥੇ ਬੰਦਾ 6500 ਸਕੁਅਰ ਫੀਟ ਘਰ ਪਾ ਲੈਂਦਾ, ਅਤੇ ਫਾਰਮ ਵਾਲੇ ਨੂੰ ਇਹਨਾਂ ਦੇ ਰਹੇ ਆ ਜੀ 5200 ਤੋਂ ਉੱਤੇ ਨਹੀਂ ਪਾ ਸਕਦਾ। ਉੱਥੇ ਕਿਹੜੀ ਸਪੇਸ ਇਹ ਸੇਵ ਕਰ ਰਿਹਾ ਕਿ ਉਹ ਰਹਿ ਨਹੀਂ ਸਕਦਾ ਚੱਜ ਨਾਲ? ਵੀ ਉੱਥੋਂ ਇਹ ਧੱਕਾ ਹੀ ਕਰ ਰਹੇ ਆ ਵੀ ਤੂੰ ਉੱਥੇ ਨਹੀਂ ਰਹਿ ਸਕਦਾ ਤੇ ਤੂੰ ਟਾਊਨ 'ਚ ਆਣ ਕੇ ਰਹਿ। ਫਿਰ ਤੁਸੀਂ ਜਿਹੜੀ ਵੀ ਹੁਣ ਛੋਟੀ ਲਾ ਲਓ, ਜਦੋਂ NDP ਆਉਣਾ ਸੀ ਉਦੋਂ ਪਹਿਲਾਂ ਇਹਨਾਂ ਨੇ 3 ਵਾਰ ਸਟੇਟਮੈਂਟ ਚੇਂਜ ਕੀਤੀਆਂ। ਮੈਂ ਇਹ ਨਹੀਂ ਵੀ NDP ਦਾ ਅਗੇਂਸਟ ਨਹੀਂ ਆ, ਮੈਂ ਤੁਹਾਨੂੰ ਗੱਲਾਂ ਤਾਂ ਕਰਦੇ ਆ ਵੀ ਜਦੋਂ ਸਾਡੇ ਨਾਲ ਧੱਕਾ ਹੋ ਗਿਆ ਵੀ ਲੋਕਾਂ ਨਾਲ ਕਿਹੋ ਜਿਹਾ ਹੋਇਆ ਆ। ਵੀ ਟੈਕਸੀ ਇੰਡਸਟਰੀ ਸੀਗੀ, ਨਹੀਂ ਆਉਣ ਦਿੱਤੀ ਜਾਊਗੀ ਜੀ। ਉਬਰ ਲਿਆਤੀ ਆ, ਟੈਕਸੀ ਵਾਲਿਆਂ ਨੇ ਵੋਟਾਂ ਪਾਈਆਂ ਸਰੀ ਦੇ ਵਿੱਚ। ਮੈਂ ਸਾਰਿਆਂ ਨੂੰ ਪੁੱਛਦਾ ਵੀ ਕਾਹਤੇ ਪਾਈਆਂ? ਫਿਰ ਤੁਸੀਂ ਟਰੱਕਾਂ ਵਾਲਿਆਂ ਦੇ ਇਸ਼ੂ ਲਾ ਲਓ, ਹਜੇ ਵੀ ਆਪਣੇ ਸਾਹਮਣੇ ਆਈ ਜਾ ਰਹੇ ਆ, ਉਹਨਾਂ ਦਾ ਕੀ ਕੀਤਾ ਗਿਆ? ਅਤੇ ਇਹੋ ਜਿਹੇ ਸਾਰੇ ਆ। ਹੁਣ ਤੁਸੀਂ ਲਾ ਲਓ ਵੀ ਵੈਨਕੂਵਰ ਦੇ ਵਿੱਚ ਤੁਸੀਂ ਇੱਕ ਚੀਜ਼ ਸੋਚੋ ਵੀ ਕਿਹਨਾਂ ਨੂੰ ਖੁਸ਼ ਕਰਨ ਦੀ ਟਰਾਈ ਕੀਤੀ ਜਾ ਰਹੀ ਆ ਕਿ ਸਰੀ ਵਾਲੇ ਕੁਛ ਲੈ ਨਹੀਂ ਸਕਦੇ? ਮੇਰੇ ਹਿਸਾਬ ਨਾਲ ਤਾਂ ਵੈਨਕੂਵਰ ਦੇ ਵਿੱਚ ਹੌਸਪੀਟਲ ਦੀ ਡੇਟ ਵੀ ਅਨਾਊਂਸ ਕਰ ਦਿੱਤੀ ਜਾਂਦੀ ਆ ਵੀ ਇੱਧਰ ਨੂੰ ਬਣ ਜਾਣਾ। ਸਰੀ ਦੇ ਵਿੱਚ ਲੈਂਡ ਲੈ ਕੇ ਛੱਡ ਦਿੱਤੀ ਜਾਂਦੀ ਹੈ, ਇੱਕ ਮੁੰਡਾ ਹੀ ਦਿੱਤਾ ਜਾਂਦਾ ਵੀ ਤੁਹਾਨੂੰ ਜੀ ਆ ਲੈਂਡ ਲੈ ਦਿੱਤੀ, ਕਦੋਂ ਨੂੰ ਹੌਸਪੀਟਲ ਬਣਨਾ, ਕੀ ਹੋਣਾ, ਕੁਛ ਹੋਣਾ, ਕਿੱਥੇ ਆ ਬਜਟ? ਕੋਈ ਸ਼ੋਅ ਅਪ ਨਹੀਂ ਬਜਟ ਦੀ, ਕਿੱਥੇ ਅਸੀਂ ਕਿਸੇ ਬਜਟ 'ਚ ਹੈਗੇ ਆ? ਵੈਨਕੂਵਰ ਦੇ ਵਿੱਚ ਸਕਾਈ ਟ੍ਰੇਨ ਆਪਣੇ ਹੈਗੀ ਆ, ਉਹ UBC ਦੀ ਉਹਦੀ ਡੇਟ ਵੀ ਅਨਾਊਂਸ ਕਰ ਦਿੱਤੀ ਆ। ਸਰੀ 'ਚ ਬਣਨ ਵਾਲੀ ਦਾ, ਸਰੀ ਦਾ ਰੌਲਾ ਸਾਰਾ ਕੁਛ ਇਹਨਾਂ ਨੂੰ ਸੁਣਿਆ ਨਹੀਂ ਅੱਜ ਤਾਈਂ? ਸਰੀ ਬਣਨੀ ਆ, ਸਾਡੇ ਮੇਅਰ ਸਰੀ ਦੇ ਜ਼ੋਰ ਲਾ ਰਹੇ ਆ, ਸਾਰਾ ਕੁਝ ਚਲੋ ਕਰੂਗੇ, ਬਟ ਚੱਕਰ ਇਹ ਵੀ ਆ ਵੀ ਜਿਹੜੀ ਸਰੀ ਦੀ ਬਣਨੀ ਆ ਉਹਦੇ ਵਿੱਚ ਤਾਂ ਵੈਨਕੂਵਰ ਵਾਲੀ ਅਨਾਊਂਸ ਹੋ ਜਾਂਦੀ, ਸਰੀ ਵਾਲੀ ਕਾਹਤੇ ਨਹੀਂ ਹੋ ਰਹੀ ਜੀ? ਇਹ ਆਪਣੇ ਸਾਰਿਆਂ ਨੂੰ ਸੋਚਣ ਦੀ ਲੋੜ ਆ ਵੀ ਸਾਨੂੰ ਕੀ ਦਿੱਤਾ ਜਾਂਦਾ ਅਤੇ ਸਾਨੂੰ ਕਿਹੜੇ ਲੋਲੀਪੌਪ ਦੇ ਕੇ ਤੋਰ ਦਿੱਤਾ ਜਾਂਦਾ, ਤਾਂ ਉੱਦਾਂ ਦਿੱਤਾ ਨਹੀਂ ਜਾਂਦਾ ਕੁਛ ਵੀ। ਮੰਗ ਕੀ ਹੈ? ਇਹੀ ਸਿੰਪਲ ਹੈ ਵੀ ਅਸੀਂ ਚਾਹੁੰਦੇ ਸੀ ਸਾਨੂੰ ਕੋਈ ਜਵਾਬ ਤਾਂ ਦੇਵੇ। ਅਸੀਂ ਸਰਕਾਰ ਨੂੰ ਪੁੱਛੀ ਜਾਂਦੇ ਹਾਂ, MLA ਸਾਡੇ ਜੇ ਲੋਕਲ NDP ਗਵਰਨਮੈਂਟ ਹੈਗੀ, ਅਸੀਂ ਪੁੱਛਦੇ ਤੁਸੀਂ ਸਾਨੂੰ ਕੋਈ ਜਵਾਬ ਤਾਂ ਦਿਓ। ਅਸੀਂ ਤੁਹਾਨੂੰ ਪੁੱਛੀ ਜਾਂਦੇ ਹਾਂ ਬਾਰ-ਬਾਰ, ਤੁਸੀਂ ਆ ਕਾਹਤੇ ਚੀਜ਼ ਸਾਡੇ ਨਾਲ ਕੀਤੀ, ਅਸੀਂ ਤੁਹਾਨੂੰ ਕੀ ਕੀਤਾ ਆ? ਨਾ ਕੋਈ ਕੋਵਿਡ ਦੇ ਕੇਸ ਇੱਥੇ ਹੋਏ ਬੈਂਕੁਏਟ ਹਾਲ ਦੇ ਵਿੱਚ, ਅਸੀਂ ਸਾਰੇ ਰੂਲਸ ਰੈਗੂਲੇਸ਼ਨਸ ਫੋਲੋ ਕਰਦੇ ਹਾਂ। ਵਾਈ ਆਰ ਯੂ ਪੁਸ਼ਿੰਗ ਅਸ ਟੂ ਸ਼ਟ ਡਾਊਨ? ਇਹ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਹੈਗੇ ਆ ਵੀ ਸਾਨੂੰ ਪਤਾ ਨਹੀਂ ਇਹ ਕਾਹਤੇ ਸਾਡੇ ਨਾਲ ਕਰਦੇ ਹੈਗੇ ਆ, ਸਾਨੂੰ ਕੋਈ ਨਾ ਜਵਾਬ ਹੀ ਨਹੀਂ ਦਿੰਦਾ ਹੈਗਾ। ਇਹ NDP ਨੇ ਕੀਤਾ ਕਿ ਹੈਲਥ ਅਫੀਸ਼ੀਅਲ ਨੇ ਕੀਤਾ? ਜਿਹੜੇ ਹੈਲਥ ਅਫੀਸ਼ੀਅਲ ਹੈ, ਹੈਲਥ ਅਫੀਸ਼ੀਅਲ ਦਾ ਆਰਡਰ ਲੈਣਾ ਹੈਗਾ NDP ਤੋਂ, ਉਹਨੇ ਗਵਰਨਮੈਂਟ ਤੋਂ ਆਰਡਰ ਲੈਣਾ ਆ। ਜਿਹੜੀ ਹੈਲਥ ਅਫੀਸ਼ੀਅਲ ਹੈਗੀ ਆ, ਸ਼ੀ ਗੇਵ ਦਾ ਆਰਡਰ ਕੇਮ ਫਰਮ ਦਾ ਗਵਰਨਮੈਂਟ।
ਪਰ ਇੱਕ ਐਮਐਲਏ ਨੂੰ ਥੋੜ੍ਹਾ ਪਤਾ ਕਿ ਕਿਹੜਾ ਡਿਸਟੈਂਸ ਰੱਖਣਾ ਚਾਹੀਦਾ ਜਾਂ ਕਿੰਨਾ ਨਹੀਂ, ਉਹ ਤਾਂ ਡਾਕਟਰ ਜਾਂ ਬੋਨੀ ਹੈਨਰੀ ਵਰਗੇ ਦੱਸਣਗੇ। ਗੱਲ ਸਹੀ ਹੈ, ਜਿਹੜੀ ਹੈਗੀ ਜਿਹੜੇ ਰੂਲਸ ਗਾਈਡਲਾਈਨਸ ਹੈਗੇ ਉਹ ਤਾਂ ਹਾਂਜੀ ਹੈਲਥ ਮਿਨਿਸਟਰ ਦਿੱਤਾ ਆ, ਪਰ ਜਿਹੜਾ ਸ਼ਟ ਡਾਊਨ ਦਾ ਕੰਮ ਦਿੱਤਾ ਹੈਗਾ ਉਹ ਤਾਂ ਗਵਰਨਮੈਂਟ ਨੇ ਕਿਹਾ ਹੋਣਾ ਵੀ ਸ਼ਟ ਡਾਊਨ ਦਾ ਬੈਂਕ ਰੋਲਸ, ਇੰਡੀਪੈਂਡੈਂਟ ਬੈਂਕ ਰੋਲਸ ਟੂ ਦ ਹੈਲਥ ਮਿਨਿਸਟਰ। ਸੋ ਹੈਲਥ ਮਿਨਿਸਟਰ ਇਜ਼ ਗੋਇੰ ਟੂ ਡੂ ਵਾਟ ਦ ਗਵਰਨਮੈਂਟ ਸੇਜ਼ ਟੂ ਡੂ, ਰਾਈਟ। ਤੁਹਾਨੂੰ ਲੱਗਦਾ ਹੁਣ ਤੁਹਾਡੀ ਗੱਲ ਸੁਣਨਗੇ ਜਾਂ ਮਿਲਣਗੇ? ਅਸੀਂ ਤਾਂ ਕੱਲ੍ਹ ਦੇ ਅਸੀਂ ਤਾਂ ਹੁਣ 2 ਦਿਨ ਹੋ ਗਏ, ਅਸੀਂ ਤਾਂ ਕਰੀ ਜਾਂਦੇ ਪੂਰੇ, ਕੋਈ ਨਾ ਸਾਨੂੰ ਜਵਾਬ ਦੇ ਦਿੰਦੇ ਨਹੀਂ, ਹੱਲ ਹੀ ਨਹੀਂ ਬੋਲਦੇ ਸਾਡੇ ਨਾਲ। ਆਈ ਡੋਂਟ ਨੋ ਕਾਹਤੇ ਨਹੀਂ ਕਰਦੇ ਹੈਗੇ, ਬਟ ਅਸੀਂ ਹੋਪ ਕਰਦੇ ਹਾਂ ਵੀ ਆ ਗਵਰਨਮੈਂਟ 'ਤੇ ਅਸੀਂ ਬਲੀਵ ਕਰਦੇ ਹਾਂ। NDP ਵਾਲੇ BC ਜਿਹੜੀ ਕਮਿਊਨਿਟੀ ਹੈਗੀ ਆ, ਕਮਿਊਨਿਟੀ ਨੇ ਤੁਹਾਨੂੰ ਖਰਾ ਕੀਤਾ ਆ। ਹੁਣ ਤੁਸੀਂ ਦੇਖੋ ਕਮਿਊਨਿਟੀ ਤੁਹਾਡੇ ਨਾਲ ਬੋਲਦੀ ਆ, ਜਵਾਬ ਮੰਗਦੇ ਆ, ਤੁਸੀਂ ਕਮਿਊਨਿਟੀ ਨੂੰ ਮੁੜ ਕੇ ਬੋਲੋ। ਹੁਣ ਕਿਉਂ ਨਹੀਂ ਬੋਲਦੇ, ਰੀਜ਼ਨ ਕੀ ਲੱਗਦਾ? ਸਾਨੂੰ ਆਪ ਨਹੀਂ ਪਤਾ ਹੈਗਾ ਭਾਅ ਜੀ, ਵੀ ਡੋਂਟ ਨੋ ਕਾਹਤੇ ਨਹੀਂ ਸਾਡੇ ਨਾਲ ਬੋਲਦੇ ਹੈਗੇ, ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਕੀਤਾ ਆ। ਅਸੀਂ ਬਣੇ ਸੋਰੇ 'ਤੇ ਸਾਦੇ ਹਾਂ, ਅਸੀਂ ਕੁਛ ਕਰਨ ਤੋਂ ਪਹਿਲਾਂ ਉਹਨਾਂ ਨੂੰ ਪਹਿਲਾਂ ਸਾਦੇ ਹਾਂ ਵੀ ਆਹ ਸਾਡੀ ਪਲਾਨ ਹੈ, ਆਹ ਸਾਡਾ ਪ੍ਰਪੋਜ਼ਲ ਆ, ਅਸੀਂ ਆਹ ਚੀਜ਼ ਸਬਮਿਟ ਕਰਨ ਲੱਗੇ ਆ ਹੈਲਥ ਮਿਨਿਸਟਰ ਨੂੰ, ਤੁਸੀਂ ਪਹਿਲਾਂ ਦੇਖ ਲਓ। ਅਸੀਂ 1-2 ਵਾਰੀ ਉਹਨਾਂ ਤੋਂ ਪਹਿਲਾਂ ਚੈੱਕ ਵੀ ਕਰਾਇਆ ਸੀ, ਆਹ ਸਾਡਾ ਹੈਗਾ। ਉਹ ਆਪ ਕਹਿੰਦੇ ਤੁਹਾਡਾ ਪ੍ਰਪੋਜ਼ਲ ਤਾਂ ਬਹੁਤ ਵਧੀਆ ਆ, ਇਹ ਪ੍ਰਪੋਜ਼ਲ ਤਾਂ ਬਹੁਤ ਚੰਗਾ ਹੈ, ਤੁਸੀਂ ਕੀਤਾ ਵੈਰੀ ਗੁੱਡ ਵੈਰੀ ਗੁੱਡ ਪ੍ਰਪੋਜ਼ਲ ਅਸੀਂ ਭੇਜਿਆ ਸੀ ਵੀ ਕਿੱਦਾਂ ਅਸੀਂ ਸੈਨੀਟਰੀ ਰੱਖਣਾ, ਕਿੱਦਾਂ ਸੇਫਟੀ ਰੱਖਣਾ, ਕਿੱਦਾਂ COVID-19 ਰੂਲਸ ਫੋਲੋ ਕਰਨਾ ਆ। ਉਹ ਸਾਰੀ ਚੀਜ਼ਾਂ ਸਾਡੀ ਰਿਜੈਕਟ ਹੋ ਗਈਆਂ। ਇਹ ਮਾਮਲਾ ਪੋਲੀਟੀਕਲ ਨਹੀਂ ਬਣ ਗਿਆ ਲੱਗਦਾ? ਹੁਣ ਲੱਗਦਾ ਤਾਂ ਇਹੀ ਹੈ ਕਿ ਹੁਣ ਉਹਨਾਂ ਨੇ ਇਲੈਕਸ਼ਨ ਤੋਂ ਕਾਲ ਕਰਨ ਲਈ ਤਿਆਰ ਆ। ਇਹ ਚਾਹੁੰਦੇ ਹੋਣੇ ਸਾਰੇ ਦੁਨੀਆ ਨੂੰ ਧਮਕਾ ਦੇ ਦਿਓ ਵੀ ਹਾਂ ਦੇਖ ਲਓ ਅਸੀਂ ਸਾਰੇ ਬੈਂਕਟ ਹਾਲ ਬੰਦ ਕਰਤੇ। ਹੁਣ ਬੈਂਕਟ ਹਾਲ ਹੈਗੇ ਕਿੱਥੇ? ਸਾਰੇ ਤਾਂ ਸੜੀ ਦੇ ਵਿੱਚ ਆ। ਸੋ ਤੁਸੀਂ ਬੈਂਕਟ ਹਾਲ ਨਹੀਂ ਬੰਦ ਕੀਤੀ, ਤੁਸੀਂ ਕਮਿਊਨਿਟੀ ਬੰਦ ਕੀਤੀ ਆ। ਹੁਣ ਇਹ ਤੁਸੀਂ ਦੇਖ ਲਓ ਤੁਸੀਂ ਇਲੈਕਸ਼ਨ ਦੇ ਵਿੱਚ ਕਿੱਦਾਂ ਇਹ ਚੀਜ਼ ਬੋਲੋਗੇ। ਪਰ ਇਹ ਕਮਿਊਨਿਟੀ ਦੇ ਹੀ ਤਾਂ ਇਹ ਮੈਂਬਰ ਆ, ਕਮਿਊਨਿਟੀ ਨੇ ਇਹਨਾਂ ਨੂੰ ਚੁਣਿਆ, ਇਹ ਫਿਰ ਕਮਿਊਨਿਟੀ ਦੇ ਉਲਟ ਕਿਉਂ ਜਾਣਗੇ? ਸਾਨੂੰ ਬਾਪ ਨਹੀਂ ਪਤਾ ਖਾਤੇ ਕਹਿੰਦੇ ਚਾਹੁੰਦੇ ਆ ਵੀ ਬਾਕੀ ਦੁਨੀਆ ਨੂੰ ਦਿਖਾ ਲਓ ਵੀ ਆਪ ਹੀ ਦੇਖ ਲਓ। ਬਾਕੀ ਥਾਂ ਜਿੱਥੇ ਕਹਿੰਦੇ ਨਾਈਟ ਕਲੱਬ ਦੇ ਵਿੱਚ ਨਾਲ ਸਾਨੂੰ ਮਿਕਸ ਕਰਤਾ। ਨਾਈਟ ਕਲੱਬ ਤਾਂ ਅਸੀਂ ਹੈ ਹੀ ਨਹੀਂ, ਨਾਈਟ ਕਲੱਬ ਹੈਗੀ ਸ਼ਰਾਬ ਦੀ ਪ੍ਰਾਇਮਰੀ ਬਿਜ਼ਨਸ ਹੁੰਦੀ, ਸ਼ਰਾਬ ਦੀ ਹੈਗੀ ਆ। ਸਾਡਾ ਜਿਹੜਾ ਬੈਂਕਟ ਹਾਲ ਦਾ ਹੈਗਾ ਪ੍ਰਾਇਮਰੀ ਬਿਜ਼ਨਸ ਹੈਗਾ ਫੂਡ ਦਾ, ਨਾਲੇ ਫੈਮਿਲੀ ਪਾਰਟੀਆਂ ਹੁੰਦੀਆਂ ਸਾਡੀਆਂ, ਸਾਰੇ ਰਿਸੈਪਸ਼ਨ ਪਾਰਟੀ ਜਿਹੜੀ ਹੁੰਦੀਆਂ ਵੈਡਿੰਗ ਪਾਰਟੀਆਂ, ਅਸੀਂ ਸਾਰੇ ਫੈਮਿਲੀ ਓਰੀਐਂਟਡ ਇਵੈਂਟ ਹੈ, ਕਮਿਊਨਿਟੀ ਸੈਂਟਰ ਹੈਗੇ ਆ। ਇੱਦਾਂ ਨਹੀਂ ਹੈਗੇ ਵੀ ਇੱਥੇ ਆਓ ਤੁਸੀਂ ਇਕੱਲੇ ਟੀਨੇਜਰ ਆਉਂਦੇ, ਇਕੱਲੇ ਯੰਗ ਆਉਂਦੇ ਆ। ਵੀ ਜਿਹੜੀ ਨਾਈਟ ਕਲੱਬ ਦੀ ਐਵਰੇਜ ਏਜ ਗਰੁੱਪ ਹੁੰਦੀ ਹੈ 19 to 26 ਔਰ 19 to 30, ਉਹ ਤਾਂ ਸਾਡੇ 'ਚ ਹੈ ਹੀ ਨਹੀਂ। ਸਾਡੇ ਤਾਂ ਹੈਗਾ ਪੂਰਾ ਫੈਮਿਲੀ ਵੀ, ਨਾਲੇ ਨਿਆਣੇ ਵੀ ਆਉਂਦੇ, ਨਾਲੇ ਬਜ਼ੁਰਗ ਵੀ ਆਉਂਦੇ ਆ, ਨਾਲੇ ਕਪਲਸ ਵੀ ਆਉਂਦੇ ਹੈਗੇ ਆ। ਅਸੀਂ ਤਾਂ ਫੈਮਿਲੀ ਕੋਆਰਡੀਨੇਟਡ ਇਵੈਂਟ ਕਮਿਊਨਿਟੀ ਹੈਗੀ ਆ। ਸਾਨੂੰ ਇਹ ਨਹੀਂ ਲੱਗਦਾ ਸਾਨੂੰ ਉਹਦੇ ਵਿੱਚ ਕਿੱਦਾਂ ਰੰਗ ਦਿੱਤਾ ਅਤੇ ਆਈ ਡੋਂਟ ਨੋ ਕਾਹਤੇ ਸਾਨੂੰ ਬੰਦ ਕਰ ਦਿੱਤਾ ਇਹ ਚੀਜ਼ ਕਰਕੇ। ਇੱਕ ਗੱਲ ਦੱਸੋ ਜੀ, ਤੁਸੀਂ ਇਹਨਾਂ ਨਾਲ MLAs ਦੇ ਨਾਲ ਕੋਈ ਅਪਰੋਚ ਕੀਤੀ ਹੈ? ਪਹੁੰਚੇ ਤੁਹਾਡੇ ਕੋਲ? ਤੁਸੀਂ ਕਿਹਾ ਸੀ ਇਹਨਾਂ ਨੂੰ? ਹਾਂਜੀ, ਅਸੀਂ 2 ਮਹੀਨੇ ਪਹਿਲਾਂ ਆਪਣੇ MLAs ਦੇ ਇੱਥੇ ਸੱਦੇ ਸੀਗੇ, ਜਿਨ੍ਹਾਂ ਵਿੱਚ NDP ਦੇ MLA ਆਏ ਸੀ ਔਰ ਨਾਲ 2 MP ਵੀ ਸੀ ਇੱਥੇ। ਅਸੀਂ ਉਹਨਾਂ ਨੂੰ ਜਿਹੜਾ ਸਾਡੇ ਬੈਂਕਟ ਐਸੋਸੀਏਟ ਵੱਲੋਂ ਇੱਕ ਡਰਾਫਟ ਬਣਾ ਕੇ ਦਿੱਤਾ, ਸਾਰਾ ਲਿਖ ਕੇ ਦਿੱਤਾ ਵੀ ਅਸੀਂ ਆਹ ਚੀਜ਼ਾਂ ਅਸੀਂ ਕਰਾਂਗੇ, ਔਰ ਜੇ ਤੁਹਾਡੇ ਕੋਈ ਵੀ ਇਹਦੇ ਵਿੱਚ ਕੋਈ ਹੋਵੇ ਤੁਸੀਂ ਸਾਨੂੰ ਦੱਸ ਸਕਦੇ, ਐਡ ਕਰ ਸਕਦੇ ਹਾਂ, ਅਸੀਂ ਤੁਹਾਡੇ ਲਾਅ ਫੋਲੋ ਕਰਾਂਗੇ। ਔਰ ਅਸੀਂ ਉਹ ਕਹਿੰਦੇ ਵੀ ਠੀਕ ਹੈ। ਅਸੀਂ ਗੈਰੀ ਬੈਗ ਨੇ ਸਾਨੂੰ ਕਿਹਾ ਸੀਗਾ ਵੀ ਜਿਹੜਾ ਤੁਸੀਂ ਸਾਨੂੰ ਦਿੱਤਾ ਇਜ਼ ਵੈਰੀ ਗੁੱਡ ਆ, ਰੀਜ਼ਨੇਬਲ ਆ, ਅਸੀਂ ਇਹ ਲਿਜਾ ਕੇ ਬੋਨੀ ਹੈਨਰੀ ਨੂੰ ਉੱਥੇ ਦੇਵਾਂਗੇ ਔਰ ਉਹਨਾਂ ਤੋਂ ਫਿਰ ਤੁਹਾਨੂੰ ਲੈ ਕੇ ਜਵਾਬ ਦੇਵਾਂਗੇ। ਐਂਡ ਆਫਟਰ 1.5 ਮੰਥ ਸਾਨੂੰ ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਸਾਡੀ ਬੈਂਕਟ ਹਾਲ ਐਸੋਸੀਏਟ ਨੇ ਫਿਰ ਮੁੜ ਕੇ ਗੱਲ ਕੀਤੀ ਅਤੇ ਸਾਡਾ ਜੋ ਲੋਅਰ ਹਾਰ ਕੀਤਾ ਆ ਉਹ ਤੋਂ ਅਸੀਂ ਲੈਟਰ ਪਵਾਇਆ ਉਹਨਾਂ ਨੂੰ। ਜਦੋਂ ਉਹਦਾ ਲੈਟਰ ਗਿਆ ਆਫਟਰ 15 ਡੇ ਲੈਟਰ ਸਾਨੂੰ ਉਹਨਾਂ ਦਾ ਜਵਾਬ ਆਇਆ ਨੋ, ਔਰ ਪਲੱਸ ਤੁਸੀਂ ਸਾਨੂੰ ਇਹਦੇ ਬਾਰੇ ਕੋਈ ਕੁਐਸਚਨ ਨਹੀਂ ਪੁੱਛ ਸਕਦੇ। ਉਸ ਤੋਂ ਬਾਅਦ ਹੁਣ 2 ਵੀਕ ਪਹਿਲਾਂ 1.5 and 2 ਵੀਕ ਰਾਊਂਡ ਫਿਰ ਅਸੀਂ ਦੁਬਾਰਾ ਮੀਟਿੰਗ ਸੱਦੀ ਇੱਥੇ, ਜਿਨ੍ਹਾਂ ਦੇ ਵਿੱਚ ਫਿਰ ਸਾਡੇ MLA ਆਏ, ਉਹਨਾਂ ਦੇ ਫਿਰ ਨਾਲ ਸੁਖ ਧਾਰੀਵਾਲ 2 ਹੀ MP ਆਏ ਔਰ ਨਾਲ ਲਿਬਰਲ ਦਾ ਮਾਰਵਹੈਂਪਟਨ ਵੀ ਆਇਆ, ਰਾਈਟ। ਫਿਰ ਅਸੀਂ ਉਹਨਾਂ ਨਾਲ ਗੱਲ ਕੀਤੀ, ਸਾਰਾ ਕੁਝ ਕੀਤਾ। ਅਸੀਂ ਕਿਹਾ ਵੀ ਤੁਸੀਂ ਸਾਡੇ ਬਾਰੇ ਕੁਝ ਸੋਚੋ, ਵੀ ਸਾਨੂੰ ਇੱਕ ਫੈਮਿਲੀ ਡਾਂਸ ਕਰਨ ਦੇ ਦਿਓ, ਇੱਕ ਬਰਾਈਡ ਐਂਡ ਗਰੂਮ ਆ ਰਿਹਾ ਉਹਨੂੰ ਡਾਂਸ ਕਰਨ ਨੂੰ ਦੇ ਦਿਓ। ਉਹ ਕਹਿੰਦੇ ਵੀ ਓਕੇ। ਅਸੀਂ ਕਿਹਾ ਵੀ ਜਾਂ ਸਾਡਾ ਬੋਨੀ ਹੈਨਰੀ ਨਾਲ ਸਾਡੀ ਮੀਟਿੰਗ ਕਰਾਓ, ਜਾਂ ਉਹ ਕਹਿੰਦੇ ਉਹ ਆ ਨਹੀਂ ਸਕਦੇ, ਵੈਰੀ ਬਿਜ਼ੀ ਹੈਗਾ, ਕਿਸੇ ਹੈਲਥ ਡਾਕਟਰ ਨਾਲ ਕਰਾ ਦਿਓ, ਉਹਦੀ ਟੀਮ ਸੱਦ ਦਿਓ ਇੱਥੇ ਹਾਲ ਦੇ ਵਿੱਚ ਆ ਕੇ ਦੇਖੇ ਤਾਂ ਸਹੀ। ਉਹ ਕਹਿੰਦੇ ਠੀਕ ਹੈ ਵੀ ਅਸੀਂ ਤੁਹਾਨੂੰ ਉਹਨਾਂ ਨਾਲ ਮੀਟਿੰਗ ਤੁਹਾਡੀ ਕਰਾਵਾਂਗੇ। ਆਫਟਰ 2 ਵੀਕ ਨੋ ਮੀਟਿੰਗ, ਦੇ ਸ਼ਟ ਡਾਊਨ ਦ ਹਾਲ। ਪਹਿਲੀ ਗੱਲ ਤਾਂ ਸੋਤਾ ਸਾਹਿਬ ਇਹ ਆ, ਇਹ ਨਥਿੰਗ ਟੂ ਡੂ ਵਿਦ ਪੋਲੀਟਿਕਸ, ਚਾਹੇ ਇਹ ਲਿਬਰਲ ਹੈ, ਚਾਹੇ NDP ਹੈ, ਚਾਹੇ ਕੰਜ਼ਰਵੇਟਿਵ ਹੈ। ਪਰ ਜਿਹੜੀ ਮੌਜੂਦਾ ਗੌਰਮੈਂਟ ਆ, ਸਾਡਾ ਤੇ ਫਰਜ਼ ਉਹਨੂੰ ਦੱਸਣ ਦਾ ਬਣਦਾ। ਬੋਨੀ ਹੈਨਰੀ ਜਿਹੜੀ ਇੱਕ ਮੈਡੀਕਲ ਆਫਿਸਰ ਆ, ਪਰ ਬਾਕੀ ਦੇ ਸਿਚੁਏਸ਼ਨ ਦਾ ਜਿਹੜੇ ਆਪਣੇ MLA MP ਆ ਦੇ ਆਲਰੇਡੀ ਨੋ। ਅਸੀਂ ਉਹਨਾਂ ਸਾਰਿਆਂ ਨਾਲ ਗੱਲਬਾਤ ਵੀ ਕੀਤੀ, ਮਸਲਾ ਸਮਝਾਇਆ ਵੀ ਆ। ਜਦ ਦੇ ਅਸੀਂ ਰੀਓਪਨ ਹੋਏ ਆ ਜੁਲਾਈ ਤੋਂ ਬਾਅਦ, ਜੋ ਉਹਨੇ ਪ੍ਰੀਕਾਸ਼ਨ ਜੋ ਉਹਨਾਂ ਦੀਆਂ ਸੀਗੀਆਂ ਅਸੀਂ ਉਹ ਸਾਰਾ ਪੂਰਾ ਕੀਤਾ। ਸੋਸ਼ਲ ਡਿਸਟੈਂਸ ਵੀ ਕੀਤਾ, 50 ਪੀਪਲ ਵੀ ਕੀਤੇ, ਡਾਂਸ ਫਲੋਰਾਂ ਵੀ ਉਹ ਕਹਿੰਦੇ ਨਹੀਂ ਸੀ, ਅਸੀਂ ਕਿਹਾ ਨਾ ਸੀ। ਪਰ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਆ ਵੀ ਇੱਕ ਫੈਮਿਲੀ
ਦੇ ਆਰ ਕਮਿੰਗ ਇਨ ਦ ਸੇਮ ਕਾਰ, ਦੇ ਲਿਵ ਇਨ ਦ ਸੇਮ ਹਾਊਸ, ਵੀ ਉਹਨਾਂ ਨੂੰ ਤਾਂ ਕਮ ਸੇ ਕਮ ਪਰਮਿਸ਼ਨ ਚਾਹੀਦੀ ਹੈ ਡਾਂਸ ਕਰਨ ਦੀ। ਬਾਕੀ ਆਈ ਡੋਂਟ ਨੋ ਜਿਹੜਾ ਉਹਨੇ ਕੱਲ੍ਹ ਮਸਲਾ ਕੀਤਾ, ਇਹ ਤਾਂ ਬਹੁਤ ਹੀ ਸਾਰਿਆਂ ਲਈ ਇੱਕ ਬੜੀ ਅੰਬੈਰਸਿੰਗ ਵਾਲੀ ਗੱਲ ਹੈ ਵੀ ਸਾਡੇ ਜਿਹੜੇ ਹਾਲ ਆ ਉਹ ਬੰਦ ਆ, ਅਤੇ ਉਹੋ ਹੀ ਸਾਡੇ ਹਾਲਾਂ 'ਚੋਂ ਪਾਰਟੀਆਂ ਕੈਂਸਲ ਹੋ ਕੇ ਹੋਟਲਾਂ ਦੇ ਜਿਹੜੇ ਬੈਂਕਟ ਹਾਲ ਆ ਉਹਨਾਂ 'ਚ ਜਾ ਰਹੀਆਂ, ਅਤੇ ਬੈਕ ਜਾਰਡਾਂ 'ਚ ਹੋ ਰਹੀਆਂ, ਗੋਲਫ ਕੋਰਸ 'ਚ ਹੋ ਰਹੀਆਂ, ਫਾਰਮ ਹਾਊਸ 'ਚ ਹੋ ਰਹੀਆਂ, ਜਿੱਥੇ ਕੋਈ ਇੰਨਾ ਪ੍ਰਬੰਧ ਵੀ ਹੈ ਨਹੀਂ। ਇਹਦੇ ਬਾਰੇ ਸਾਨੂੰ ਜਿਹੜਾ ਗੁੱਸਾ ਗਿਲਾ ਤੇ ਥੋੜ੍ਹਾ ਬਹੁਤ ਹੈਗਾ ਮੌਜੂਦਾ ਗਵਰਨਮੈਂਟ 'ਤੇ ਹੈਗਾ, ਉਹਨਾਂ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਹੈ। ਸਟਿਲ ਅਸੀਂ ਲੋਕਾਂ ਦੇ ਨਾਲ ਇਸ ਗੱਲੋਂ ਸਹਿਮਤ ਹਾਂ, ਕੋਵਿਡ-19 ਲਈ ਜੋ ਪ੍ਰੋਟੈਕਸ਼ਨ ਚਾਹੀਦੀਆਂ ਉਹ ਸਾਨੂੰ ਕਰਨੀਆਂ ਚਾਹੀਦੀਆਂ, ਅਸੀਂ ਕਰ ਰਹੇ ਹਾਂ। ਜੇ ਕੋਈ ਮਿਸਟੇਕ ਕਰਦਾ ਅਸੀਂ ਕਹਿੰਦੇ ਉਹਨੂੰ ਵਾਰਨਿੰਗ ਦਿਓ, ਉਹਨੂੰ ਦੱਸੋ। ਇਹਦਾ ਮਤਲਬ ਇੱਕ ਨਹੀਂ, ਜੇ ਕੋਈ ਇੱਕ ਮਿਸਟੇਕ ਕਰਦਾ ਤੁਸੀਂ ਬਾਕੀ 30 ਜਿਹੜੇ ਵੀ ਉਹਨਾਂ ਨੂੰ ਪਨਿਸ਼ਮੈਂਟ ਹੋ ਸੇਮ ਦਿੱਤੇ, ਤੁਸੀਂ ਵਾਰਨਿੰਗ ਦਿਓ, ਦੱਸੋ, ਦੈਟਸ ਆਲ। ਦੋ ਸਵਾਲ ਨੇ ਜੀ। ਇੱਕ ਤਾਂ ਤੁਹਾਨੂੰ ਇਹਦੇ ਪਿੱਛੇ ਫਿਰ ਕਾਰਨ ਕੀ ਲੱਗਦਾ ਵੀ ਜੇ ਡਿਸਕ੍ਰਿਮੀਨੇਸ਼ਨ ਜਾਂ ਪਾਰਸ਼ੈਲਿਟੀ ਹੋਈ ਹੈ, ਦੂਜਾ ਇਹਦਾ ਹੁਣ ਹੱਲ ਕੀ ਹੈ ਜੀ? ਇਹਦਾ ਹੱਲ ਤਾਂ ਜੀ ਹੁਣ ਅਸੀਂ ਕੀ ਦੱਸ ਸਕਦੇ, ਇਹਦਾ ਗਵਰਨਮੈਂਟ ਦੱਸ ਸਕਦੀ ਆ ਵੀ ਉਹ ਕੀ ਚਾਹੁੰਦੀ ਆ। ਜੇ ਬਾਕੀ ਸਾਰਾ ਕੁਝ ਖੁੱਲ੍ਹਾ ਆ, ਇੱਕ ਇਕੱਲਾ ਉਹਨਾਂ ਨੇ ਇਹ ਅਨਾਉਂਸ ਕੀਤਾ ਵੀ ਸਟੈਂਡ ਬੈਂਕਟ ਹਾਲ, ਆਈ ਡੋਂਟ ਨੋ, ਸਾਨੂੰ ਤਾਂ ਇਹਦਾ ਮਤਲਬ ਵੀ ਨਹੀਂ ਪਤਾ ਉਹ ਕੀ ਮਤਲਬ ਇੱਕ ਹਿਸਾਬ ਨਾਲ ਉਹਨੇ ਇਹ ਕਿਹਾ ਆ। ਵੀ ਹੁਣ ਦੇਖੋ ਕੋਈ ਫਾਰਮ ਆ, ਫਾਰਮਾਂ ਦੇ ਵਿੱਚ ਨਾ ਉਹ ਟੈਕਸ ਪੇ ਕਰਦੇ ਆ, ਨਾ ਕੋਈ ਪਾਸਤਾ, ਉਹ ਉੱਥੇ ਪਾਰਟੀਆਂ ਹੋ ਰਹੀਆਂ ਧੜਾ ਧੜ, ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਉਹਨਾਂ ਨੂੰ ਕੋਈ ਕੁਛ ਕਹਿ ਨਹੀਂ ਰਿਹਾ। ਬੈਂਕਟ ਹਾਲ ਇੰਨਾ ਪ੍ਰੋਪਰਟੀ ਟੈਕਸ ਪੇ ਕਰਦੇ ਆ, ਸਾਰਾ ਕੁਛ ਅਸੀਂ ਕਰ ਰਹੇ ਆ, ਅਤੇ ਸਾਨੂੰ ਸ਼ਟ ਡਾਊਨ ਕਰਤਾ। ਇਹਦੇ ਤਾਂ ਗਵਰਨਮੈਂਟ ਨੂੰ ਪਤਾ ਹੋਊਗਾ ਜੀ ਉਹਨਾਂ ਨੇ ਕਾਹਤੇ ਕੀਤਾ। ਸਾਡੀ ਮੰਗ ਹੈ ਵੀ ਸਾਨੂੰ ਰੀਓਪਨ ਕਰਨ। ਜੇ ਉਹ ਨਹੀਂ ਰੀਓਪਨ ਕਰਨਾ ਚਾਹੁੰਦੇ, ਸਾਡੀ ਐਡੀਆਂ ਵੱਡੀਆਂ ਮੌਰਗੇਜ ਆ, ਸਾਡੇ ਪ੍ਰੋਪਰਟੀ ਟੈਕਸ ਆ, ਸਾਰਾ ਕੁਛ ਆ, ਉਹ ਅਸੀਂ ਕਿੱਥੋਂ ਦੇਵਾਂਗੇ, ਕਿੱਦਾਂ ਅਸੀਂ ਸਰਵਾਈਵ ਕਰਾਂਗੇ? ਅਸੀਂ ਜ਼ਿਆਦਾ ਮੰਗਦੇ ਸਾਨੂੰ ਰੀਓਪਨ ਕਰਨ, ਐਂਡ ਜੋ ਉਹ ਲਾ ਕਹਿਣਗੇ, ਜੋ ਸਾਨੂੰ ਰਿਕੁਆਇਰਮੈਂਟ ਦੇਣਗੇ, ਅਸੀਂ ਉਹਨੂੰ ਫਾਲੋ ਕਰਾਂਗੇ। ਅੱਗੇ ਵੀ ਕਰਦੇ ਹਾਂ। ਅੱਜ ਤਾਈਂ ਸਾਡੇ ਜੁਲਾਈ ਤੋਂ ਲੈ ਕੇ ਹੁਣ ਤਾਈਂ ਸਾਨੂੰ ਕੋਈ ਸਾਰੇ ਅਰਾਊਂਡ 7-8 ਟਾਈਮ ਸਾਡੇ ਹਾਲ ਦੇ ਮਰਾਜ 'ਚ ਆ ਚੁੱਕੇ ਆ, ਕਦੀ ਕੋਈ ਪ੍ਰੋਬਲਮ ਨਹੀਂ ਆਈ। ਜੇ ਹੁਣ ਕੋਈ ਇੱਕ ਗਲਤੀ ਕਰਦੇ ਤਾਂ ਮਤਲਬ ਥੋੜ੍ਹਾ ਵੀ 19 ਹਾਲ ਵੀ ਤੁਸੀਂ ਨਾਲ ਹੀ ਸ਼ਟ ਡਾਊਨ ਕਰ ਦਿਓ। ਜੇ ਇੱਕ ਰੈਸਟੋਰੈਂਟ ਕਰਦਾ ਇਹਦਾ ਮਤਲਬ ਥੋੜ੍ਹਾ ਵੀ ਇੱਕ ਰੈਸਟੋਰੈਂਟ ਦੇ ਵਿੱਚ ਸਾਰਾ ਗਲਤੀ ਹੋਈ ਤਾਂ ਤੁਸੀਂ ਬਾਕੀ BC ਦੇ ਰੈਸਟੋਰੈਂਟ ਨਹੀਂ ਸ਼ਟ ਡਾਊਨ ਕਰਦੇ, ਵੀ ਹਾਲ ਕਿੱਦਾਂ ਕਰ ਦੋਗੇ? this the huge difference। ਸੋਤਾ ਸਭ ਤਦ ਹੀ ਚੱਲੂਗੀ ਜੇ ਉਹ ਕੰਮ ਖੁੱਲਣਗੇ, ਲੋਕਾਂ ਨੂੰ ਕੰਮ ਮਿਲੂਗਾ। ਇੱਕ ਤਾਂ ਕਹਿੰਦੇ ਇੰਪਲਾਈਜ਼ ਨੂੰ ਇਹ ਦੁਬਾਰਾ ਸੱਦੋ, ਅਸੀਂ ਸੱਦੀਏ ਕਾਹਦੇ ਲਈ ਜਦੋਂ ਕੰਮ ਹੀ ਹੈ ਨਹੀਂ, ਹੈ ਨਾ। ਇਸ ਗੱਲ ਕਰਕੇ ਬਹੁਤ ਕਾਫੀ ਲੋਸਟ ਹੋ ਰਿਹਾ, ਸਾਨੂੰ ਵੀ ਹੋ ਰਿਹਾ, ਇੰਪਲਾਈ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਵੀ ਹੋ ਰਿਹਾ। ਅਸੀਂ ਤਾਂ ਇਹਦੇ ਵੱਲ ਗੌਰਮੈਂਟ ਨੂੰ ਇਹ ਰਿਕੁਐਸਟ ਕੀਤੀ ਸੀ ਵੀ ਸਾਡੇ ਨਾਲ ਬੈਠ ਕੇ ਗੱਲ ਕਰੋ, ਜਾਂ ਬੋਨੀ ਇਹਨੇ 'ਚ ਇੱਕ ਵਾਰੀ ਆ ਕੇ ਦੇਖੇ, ਇਫ ਕੋਈ ਹੋਰ ਕੁਝ ਐਡ ਕਰਨਾ ਚਾਹੁੰਦੇ ਆ ਉਹ ਸਾਨੂੰ ਦੱਸਣ, ਵੀ ਕੈਨ ਫੋਲੋ ਦਾ ਲਾਅ, ਦੈਟਸ ਆਲ ਵੀ ਵਾਂਟ ਟੂ ਸੇ। ਸੋ ਦੋਸਤੋ, ਅਸੀਂ ਬੈਂਕਟ ਹਾਲ ਐਸੋਸੀਏਸ਼ਨ ਦੇ ਜਿਹੜੇ ਮੈਂਬਰਸ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਵਿਚਾਰ ਵੀ ਸੁਣੇ ਆ। ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਹੁਤ ਬੜਾ ਸੰਕਟ ਆ, ਸਾਰੀ ਇੰਡਸਟਰੀ ਦੇ ਲਈ ਸੰਕਟ ਆ, ਪਰ ਇਸ ਵੇਲੇ ਬੈਂਕਟ ਹਾਲ ਵਾਲੇ ਖਾਸ ਤੌਰ 'ਤੇ ਸਫਰ ਕਰ ਰਹੇ ਨੇ। ਕੀ ਇਹਦਾ ਹੱਲ ਹੁੰਦਾ, ਕਿੰਨਾ ਕੁ ਸਰਕਾਰ ਇਹਨੂੰ ਸੁਣਦੀ ਆ, ਕਿੰਨਾ ਕੁ ਅਫੀਸ਼ੀਅਲ ਇਹਨੂੰ ਸੁਣਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਨਿਯਮ ਹੋਰ ਸਖਤ ਕੀਤੇ ਜਾਂਦੇ ਆ, ਕੁਛ ਢਿੱਲ ਦਿੱਤੀ ਜਾਂਦੀ ਆ ਜਾਂ ਨਹੀਂ ਦਿੱਤੀ ਜਾਂਦੀ, ਘੱਟੋ ਘੱਟ ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਆ ਜਾਂ ਇਹਨਾਂ ਦੀ ਗੱਲਬਾਤ ਸੁਣੀ ਜਾਂਦੀ ਆ। ਇਹ ਆਉਣ ਵਾਲੇ ਸਮੇਂ ਵਿੱਚ ਇੱਕ ਬਹੁਤ ਵੱਡਾ ਸਵਾਲ ਰਹੇਗਾ। ਇਸ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ। ਅਲਵਿਦਾ ਦੋਸਤੋ। ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।